संत महात्मा मालक दे प्यारे मालक दे भगत हमेशा ही इस संसार मंडल ते आउंदे है। वो कोई कौम या मजहब बनाउण वास्ते नहीं आउंदे गे, ना वो सानू कोई लड़ाई करन वास्ते कोई परेड सिखाउण वास्ते आउंदे है। उन्हां दा मकसद उन्हां दा मिशन जो हुंदा है परमात्मा दी भगती करनी, परमात्मा दी याद करनी, परमात्मा दे नाल मिलाप करना ही उन्हां दा मिशन हुंदा है। चाहे कोई संत सतयुग च आया, त्रेते द्वापर च आया, कलयुग विच आया, क्योंकि कबीर साहब अपनी बाणी दे अंदर लिखदे है कि मैं चौहां युगां दे अंदर आया। सतयुग दे विच नाम 700 किरत सी, त्रेते विच करना मैं सी और द्वापर दे विच मनिंदर सी। कलयुग दे अंदर उन्हां दा नाम कबीर पिया। जिस युग दे अंदर जिस आत्मा दे नाल उन्हां दा संपर्क पैदा होया या नाम दान दिता, हर एक दा इतिहास दे अंदर जिक्र आउंदा है कि किस तरह उन्हां ने नाम दा बीज संसार विच बीजिया। आप कहिंदे है अग्नि लगी आकाश को चढ़ चढ़ पैण अंग्या, संत न होते जगत में तो जल मरता संसार। ये संसार जिहड़ा है कहिंदे बगैर अग तो जिस तरह चलां दे अंदर अग लग जांदी है। सियाणा तो सुणदे हुंदे सी, लेकिन जद मैं विश्व यात्रा दे उत्ते गया, आस्ट्रेलिया दे अंदर पहुंचिया, उत्थे आम चलां नूं जंगल नूं अग लगी हुई सी, दिल च ख्याल आया कि बहुत सारी पुलिस या गवर्नमेंट दे बंदे अग उत्ते काबू पाउण दी कोशिश कर रहे है। जिहड़े घर अग दी मार हेठ सन उन्हां नूं उठा रहे है, सड़क ते आउण जाण वाले नूं बंद कर रहे है। पता कीता भी इह किस तरह है, उह कहण लगे जी अज कल दी रुत्ते आम ही इत्थे अग लग जांदी है। जिहड़े पत्ते वगैरह दरख्तां दे जमीन दे उत्ते गिरे हुंदे है, वो पत्ते ही उन्हां दरख्तां नूं साड़न दा कारण बन जांदे हन। जद आस्ट्रेलिया दे अंदर काफ़ी सफ़र कीता, उस तरह दी अग आम ही लगी हुई नज़र आ रही सी, धुआं निकल रहा सीगा। ਇਹ ਤਾਂ ਦਰਖਤਾਂ ਦੀ ਹਾਲਤ ਹੈ, ਲੇਕਿਨ ਸਾਡੇ ਇਨਸਾਨਾਂ ਦੇ ਅੰਦਰੋਂ ਵੀ ਕਿਸ ਤਰ੍ਹਾਂ ਕ੍ਰੋਧ ਦਾ ਧੂੰਆਂ ਅਗਨੀ ਨਿਕਲਦੀ ਹੈ ਔਰ ਉਹ ਕਿਸ ਤਰ੍ਹਾਂ ਇਨਸਾਨਾਂ ਨੂੰ ਖਤਮ ਕਰ ਦਿੰਦੀ ਹੈ, ਭਸਮ ਕਰ ਦਿੰਦੀ ਹੈ। ਇਸ ਵਾਸਤੇ ਸੰਤ ਮਹਾਤਮਾ ਮਾਲਕ ਦੇ ਪਿਆਰੇ ਸਾਨੂੰ ਦੱਸਦੇ ਹੈ ਕਿ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਸਾਨੂੰ ਕਿਸੇ ਐਸੇ ਦੀ महात्मा की सोबत विच जाना पएगा जेड़ा कि इस अग तो बचिया होया है। उही सानू उपाउ दस सकता है। गुरु नानक देव जी महाराज अपनी बाणी च लिखते हैं, नानक गुरु न चेतनी मन अपने सुचेत, छुट्टा तिल बवाड़ ज्यों सुंजे अंदर खेत, खेता अंदर छुट्टी है कहो नानक सो नाहे, फलिए फुलिए बपड़े पीतन विच सुहाए। आप कहन लगे कि जेडे कौम या संपर्दा या लोग ये कहिंदे है कि गुरु की तो कोई सानू जरूरत ही नहीं, गुरु की की लोड़ है, वो गुरु नानक की बाणी कहिंदी है। गुरु नानक देव जी महाराज कहिंदे हन कि जेडे लोग गुरु कोले तां जांदे नहीं और अपने आप विच ही सुचेत होए बैठे हैं,
ਹੁਸ਼ਿਆਰ ਹੋਏ ਬੈਠੇ ਹਨ, ਕਹਿਣ ਲੱਗੇ ਉਹਨਾਂ ਦਾ ਕੀ ਅਸਰ ਹੈ, ਪਰਮਾਤਮਾ ਦੀ ਨਜ਼ਰ ਅੰਦਰ ਉਹ ਕਿਸ ਤਰ੍ਹਾਂ ਦੇ ਜੀਵ ਹਨ। ਕਹਿਣ ਲੱਗੇ ਜਿਸ ਤਰ੍ਹਾਂ ਜ਼ਿਮੀਂਦਾਰ ਲੋਕ ਤਿਲਾਂ ਦਾ ਖੇਤ ਬੀਜਦੇ ਹਨ ਔਰ ਉਹਨਾਂ ਤਿਲਾਂ ਦੇ ਵਿੱਚੋਂ ਬਹੁਤ ਸਾਰੇ ਪੌਦੇ ਐਸੇ ਨਿਕਲੇ ਆਉਂਦੇ ਹਨ ਜਿਨ੍ਹਾਂ ਦੇ ਡੋਡੀਆਂ ਲੱਗਦੀਆਂ ਹਨ, ਫੁੱਲ ਲੱਗਦੇ ਹਨ, ਪੱਤੇ ਲੱਗਦੇ ਹਨ ਔਰ ਕੱਦ ਵਿੱਚ ਵੀ ਉਹ ਦੂਸਰਿਆਂ ਪੌਦਿਆਂ ਜੈਸੀ ਹੁੰਦੇ ਹੈ, ਲੇਕਿਨ ਉਹਨਾਂ ਦੀਆਂ ਡੋਡੀਆਂ ਅੰਦਰ ਸਵਾਹ ਜੈਸੀ ਪੈਦਾ ਚੀਜ਼ ਹੋ ਜਾਂਦੀ ਹੈ, ਉਹਦੇ ਅੰਦਰ ਦਾਣਾ ਗਿਰੀ ਵਗੈਰਾ ਨਹੀਂ ਪੈਂਦੀ ਗੀ। ਜ਼ਿਮੀਂਦਾਰ ਲੋਕਾਂ ਨੂੰ ਆਮ ਗਿਆਨ ਹੁੰਦਾ ਹੈ ਕਿ ਅੱਫਲ ਰੁੱਖ ਹੈ ਔਰ ਇਸ ਨੂੰ ਵੱਢਣਾ ਵਕਤ ਨੂੰ ਜਾਇਆ ਕਰਨਾ ਹੈ, ਉਹ ਖੇਤ ਦੇ ਵਿੱਚ ਹੀ ਛੱਡ ਦਿੰਦੇ ਹੈ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਭਾਈ ਉਹ ਜੀਵ ਜਿਨ੍ਹਾਂ ਨੂੰ ਨਾਮ ਨਹੀਂ ਮਿਲਿਆ ਜਾਂ ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂਦੇ ਗੇ, ਉਹਨਾਂ ਲੋਕਾਂ ਦਾ ਜੋ ਜੀਵਨ ਹੈ ਇਸ ਤਰ੍ਹਾਂ ਹੈ, ਮੌਤ ਤੋਂ ਬਾਅਦ ਗੁਰੂ ਪਰਮਾਤਮਾ ਉਹਨਾਂ ਦੀ ਸੰਭਾਲ ਨਹੀਂ ਕਰਦਾ ਗਾ, ਜਿਸ ਤਰ੍ਹਾਂ ਉਹ ਬੇਕਾਰ ਪੌਦਾ ਸਮਝ ਕੇ ਜ਼ਿਮੀਂਦਾਰ ਖੇਤ ਵਿੱਚ ਛੱਡ ਦਿੰਦੇ ਹੈ, ਇਸੇ ਤਰ੍ਹਾਂ ਹੀ ਉਹ ਪਰਮਾਤਮਾ ਉਹਨਾਂ ਨੂੰ ਆਪਣੇ ਅੰਦਰ ਜਗ੍ਹਾ ਨਹੀਂ ਦਿੰਦਾ ਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਇੱਥੋਂ ਤੱਕ ਕਹਿੰਦੇ ਹੈ, ਨਾਮਹੀਣ ਨਕਟੇ ਨਰ ਦੇਖੇ ਤਿੰਨ ਖਸਖਸ ਨੱਕ ਵਢੀਜੈ। ਜਿਸ ਤਰ੍ਹਾਂ ਕਿਸੇ ਇਨਸਾਨ ਦੇ ਨੱਕ ਨਾ ਹੋਵੇ ਉਹ ਦੇਖਣ ਦੇ ਵਿੱਚ ਸੋਹਣਾ ਨਹੀਂ ਲੱਗਦਾ, ਅੱਛਾ ਨਹੀਂ ਲੱਗਦਾ, ਭੱਦਾ ਜਿਹਾ ਆਦਮੀ ਮਹਿਸੂਸ ਹੁੰਦਾ ਹੈ। ਪਰਮਾਤਮਾ ਦੀ ਨਜ਼ਰ ਅੰਦਰ ਜਿਨ੍ਹਾਂ ਕੋਲ ਨਾਮ ਨਹੀਂ ਸ਼ਬਦ ਨਹੀਂ, ਕਹਿਣ ਲੱਗੇ ਇਸ ਤਰ੍ਹਾਂ ਦੇ ਹੀ ਉਹ ਜੀਵ ਭੱਦੇ ਬੇਕਾਰ ਨਜ਼ਰ ਦੇ ਵਿੱਚ ਆਉਂਦੇ ਹੈ, ਬਲਕਿ ਕਾਲ ਦਾ ਕਾਨੂੰਨ ਹੈ ਕਿ ਉਹ ਉਹਨਾਂ ਨੂੰ ਵੀ ਕਹਿੰਦਾ ਹੈ ਕਿ ਅਫਸੋਸ ਦੀ ਗੱਲ ਹੈ ਕਿ ਐਸਾ ਮਹਾਤਮਾ ਸੰਸਾਰ ਅੰਦਰ ਗਿਆ ਜਿਸਨੇ ਤੇਰੀ ਮੁਫਤ ਦੀ ਸੇਵਾ, ਮੁਫਤ ਦਾ ਬੋਝਾ ਚੁੱਕਣ ਵਾਸਤੇ ਤਿਆਰ ਹੋਇਆ ਔਰ ਚੱਕਦਾ ਵੀ ਰਿਹਾ, ਕਿਉਂਕਿ ਮਹਾਤਮਾ ਆਪਣੀ ਤਲੀਮ ਦਾ ਕਦੇ ਵੀ ਇਵਜਾਨਣਾ ਨਹੀਂ ਲੈਂਦੇ ਗੇ, ਆਸਾਨ ਤੱਕ ਨਹੀਂ ਕਰਦੇ ਗੇ, ਬਲਕਿ ਪਿਆਰ ਨਾਲ ਉਹ ਸਾਨੂੰ ਵਾਰ ਵਾਰ ਸਮਝਾਉਂਦੇ ਹੈ ਕਿ ਵੀ ਇਹ ਕੰਮ ਤੁਹਾਡੇ ਫਾਇਦੇ ਵਿੱਚ ਹੈ, ਪਵਿੱਤਰ ਹੋਣਾ ਫਾਇਦੇ ਵਿੱਚ ਹੈ, ਨਾਮ ਦਾ ਜਪਣਾ ਫਾਇਦੇ ਅੰਦਰ ਹੈ, ਨਾਮ ਦੇ ਫਾਇਦੇ ਦੱਸਦੇ ਹਨ, ਪਰਮਾਤਮਾ ਦੇ ਮਿਲਾਪ ਦਾ ਸਾਡੇ ਅੰਦਰ ਸ਼ੌਕ ਜਿਹੜੇ ਤੜਫ ਪੈਦਾ ਕਰ ਦਿੰਦੇ ਹਨ, ਲੇਕਿਨ ਫਿਰ ਵੀ ਅਗਰ ਅਸੀਂ ਫਾਇਦਾ ਨਾ ਉਠਾਈਏ, ਸਾਵਣ ਸਤਿਗੁਰ ਦਾ ਵਾਕ ਹੈ ਕਿ ਜਿਸ ਤਰ੍ਹਾਂ ਕੋਈ ਕਸ਼ਮੀਰੀ ਧੁੱਪ ਦੇ ਅੰਦਰ ਬੈਠਾ ਸੀਗਾ, ਕਿਸੇ ਨੇ ਕਿਹਾ ਬਈ ਛਾਂ ਦੇ ਵਿੱਚ ਆ ਜਾ ਵਾ, ਉਹ ਕਹਿਣ ਲੱਗਿਆ ਕਿ ਕੀ ਮਜ਼ਦੂਰੀ ਦਿਓਗੇ। ਫਿਰ ਆਪ ਇੱਕ ਇਹ ਵੀ ਮਿਸਾਲ ਦਿੰਦੇ ਹੁੰਦੇ ਸਨ ਕਿ ਇੱਕ ਜੱਟ ਕਿਸੇ ਮਹਾਜਨ ਦੇ ਸੌਦਾ ਲੈਣ ਵਾਸਤੇ ਚਲਿਆ ਗਿਆ ਔਰ ਉਸ ਮਹਾਜਨ ਨੇ ਸੌਦਾ ਤਾਂ ਦੇ ਦਿੱਤਾ, ਪੈਸੇ ਲੈਣੇ ਵਿਚਾਰਾ ਭੁੱਲ ਗਿਆ। ਉਹ ਮਹਾਜਨ ਜੱਟ ਜਿਹੜਾ ਸੀਗਾ, ਸੌਦਾ ਵੀ ਪਾਈ ਜਾਂਦਾ ਹੈ ਝੋਲੀ ਅੰਦਰ ਔਰ ਗਾਲੀਆਂ ਵੀ ਨਿਕਾਲਦਾ ਜਾਂਦਾ ਹੈ ਉਸ ਵਪਾਰੀ ਨੂੰ, ਸ਼ੇਠ ਨੂੰ, ਕਿ ਪਤਾ ਨਹੀਂ ਇਸਨੇ ਕਿਤਨਾ ਕੁ ਕੁਛ ਖੱਟਿਆ ਹੋਏਗਾ, ਕਮਾਇਆ ਹੋਏਗਾ। ਸੋ ਮਹਾਤਮਾ ਦੇ ਕਹਿਣ ਦਾ ਭਾਵ ਇਤਨਾ ਹੀ ਹੈ ਕਿ ਉਹ ਸਾਡਾ ਮੁਫਤ ਦਾ ਬੋਝਾ ਚੁੱਕਦੇ ਹੈ, ਮੁਫਤ ਦੇ ਉਹ ਸਾਡੇ ਨੌਕਰ ਹੁੰਦੇ ਹੈ, ਲੇਕਿਨ ਅਸੀਂ ਫਿਰ ਵੀ ਉਹਨਾਂ ਤੋਂ ਫਾਇਦਾ ਨਹੀਂ ਉਠਾਉਂਦੇ ਗੇ, ਫਿਰ ਵੀ ਅਸੀਂ ਕਹਿੰਦੇ ਹਾਂ ਜੀ ਸਾਡਾ ਵਿਸ਼ਵਾਸ ਨਹੀਂ, ਭਰੋਸਾ ਨਹੀਂ। ਕਹਿਣ ਦਾ ਭਾਵ ਮੇਰਾ ਇਤਨਾ ਹੀ ਹੈ ਕਿ ਉਹ ਪਰਮਾਤਮਾ ਜਦ ਵੀ ਆਪਦੀ ਰੋਸ਼ਨੀ ਦਿੰਦਾ ਹੈ, ਆਪ ਦਾ ਭੇਦ ਦਿੰਦਾ ਹੈ, ਉਹ ਹਮੇਸ਼ਾ ਹੀ ਸੰਤਾਂ ਦੇ ਰੂਪ ਵਿੱਚ ਆਉਂਦਾ ਹੈ। ਸੰਤ ਸਤਿਗੁਰੂ ਇਸ ਮੰਡਲ ਦੇ ਉੱਤੇ ਆ ਕੇ ਉਸ ਪਰਮਾਤਮਾ ਦੇ ਨਾਂ ਵਿੱਚ ਸਤਸੰਗ ਜਾਰੀ ਕਰਦੇ ਹੈ। ਮਹਾਤਮਾ ਸਾਨੂੰ ਦੱਸਦੇ ਹੈ ਸਤਸੰਗ ਪਾਰਸ ਦੀ ਵੱਟੀ ਹੁੰਦੀ ਹੈ, ਜਿਸ ਤਰ੍ਹਾਂ ਪਾਰਸ ਇੱਕ ਪੱਥਰ ਹੁੰਦਾ ਹੈ, ਲੇਕਿਨ ਉਸ ਦੇ ਅੰਦਰ ਸਿਆਣਿਆਂ ਤੋਂ ਸੁਣਦੇ ਹਾਂ ਕਿ ਇਸ ਕਿਸਮ ਦਾ ਗੁਣ ਹੁੰਦਾ ਹੈ, ਤੱਤਵ ਹੁੰਦਾ ਹੈ ਕਿ ਅਗਰ ਉਹ ਲੋਹੇ ਨੂੰ ਲੱਗ ਜਾਵੇ ਤਾਂ ਉਹ ਪਾਰਸ ਬਣ ਜਾ, ਉਹ ਸੋਨਾ ਬਣ ਜਾਂਦਾ ਹੈ, ਇਹ ਉਸ ਦੇ ਅੰਦਰ ਗੁਣ ਹੁੰਦਾ ਹੈ। ਮਹਾਰਾਜ ਸਾਵਣ ਸਿੰਘ ਦੱਸਦੇ ਹੁੰਦੇ ਕਿ ਇੱਕ ਮਹਾਤਮਾ ਕਿਸੇ ਸ਼ਾਹੂਕਾਰ ਦੇ ਘਰੇ ਚਲਿਆ ਗਿਆ, ਉਸਨੇ ਆਪਦੀ ਤੰਗੀ ਵਗੈਰਾ ਜ਼ਾਹਰ ਕੀਤੀ ਕਿ ਜੀ ਮੇਰੇ ਨੂੰ ਬਹੁਤ ਸਾਰਾ ਵਪਾਰ ਦਾ ਘਾਟਾ ਪੈ ਗਿਆ ਹੈ, ਕਾਰੋਬਾਰ ਦਾ ਘਾਟਾ ਪੈ ਗਿਆ ਹੈ, ਮਹਾਤਮਾ ਤੁਸੀਂ ਦਇਆ ਕਰੋ, ਮਿਹਰ ਕਰੋ। ਮਹਾਤਮਾ ਦਇਆ ਦੇ ਪੁੰਜ ਹੁੰਦੇ ਹੈ, ਉਹਨਾਂ ਨੇ ਕੀ ਕੀਤਾ, ਉਸ ਨੂੰ ਪਾਰਸ ਦੀ ਵੱਟੀ ਦੇ ਦਿੱਤੀ, ਲੈ ਵੀ 3 ਮਹੀਨਿਆਂ ਵਾਸਤੇ ਮੈਂ ਇਹ ਤੈਨੂੰ ਦਿੰਦਾ ਹੈ, ਤੂੰ ਜਿਤਨਾ ਚਾਹੇ ਸੋਨਾ ਬਣਾ ਲਈ ਔਰ ਆਖਿਰ ਮੈਂ 3 ਮਹੀਨਿਆਂ ਤੋਂ ਬਾਅਦ ਵਾਪਸ ਲੈ ਜਾਊਂਗਾ। ਉਹ ਬਾਜ਼ਾਰ ਦੇ ਅੰਦਰ ਗਿਆ, ਪੁੱਛਣ ਲੱਗਿਆ ਬਾਜ਼ਾਰ ਵਾਲਿਆਂ ਨੂੰ ਕਿ ਬਈ
लोहे का की भा है? वो कहन लगे शेठ जी पहला ता कल आउंदा ता भा काफी सस्ता सीगा, 2-3 रुपए किलो सी, अज ता 4-5 रुपए किलो सोना हो गया, लोहा हो गया है। वो कहन लग्या जिदे 2 रुपए किलो होया उदे लूंगा, मैं एडा पागल नहीं जो घाटे बंद सौदा करा। इसे तरह फिर किते 2-3 महीनों तो जा गया, वो पुछन लग्या कि लोहे का की भा है? वो कहन लगे कल तो 6-7 रुपए किलो सीगा और अज 10-12 रुपए किलो है। वो कहन लग्या जब 6-7 रुपए किलो होएगा मैं फिर लूंगा, मैं घाटे बंदा सौदा नहीं करदा गा। लेकिन उसनु पता नहीं कि आखिर जे लोहा महंगा आएगा सोने की धात भी उससे ज्यादा महंगी होएगी, बड़ा पैसा वटिया जाएगा। आखिर सलाह करदा करदा ही वकत आ गया, महात्मा टाइम के उत्ते आए, क्यों भी भगता कोई सोना बनाया कोई अच्छा तो व्यापार किया कारोबार किया। वो कहन लग्या मैं जी तुहानू की दसा लोहा महंगा हो गया, मैं इस तो कोई फायदा नहीं उठाया। महात्मा आपदा पारस लेके चलते हुए उदी उही हालत कंगालां वाली रहेगी। कहण दा भाव इतना ही है कि वह महात्मा पारस की है नाम है और वह सानू नाम दा पारस देण वास्ते आउंदे है। वह जिस आत्मा नू वह पारस ला दिंदे है वह परमात्मा बन जांदी है। लेकिन असी इंसानी जामे की कदर नहीं करदे गे, अज भजन करांगे कल करांगे। कबीर साहब कहिंदे है अज करेंदा कल करेंदा अज कर अज करता सोय ताल, पाछे कछु ना हो वी जे सिर पर आया काल। भरावा जिहड़ा कल करना सी अज कर लेना सी, जिहड़ा अज करना सी सुबह ही कर लेना सीगा। कहण दा भाव इतना ही है कि असी प्लैनगा बणाउंदे बणाउंदे वक्त अपना खराब कर जाने हैं। सानू ये नहीं पता कि परमात्मा दी की प्लैनिंग है, की उस दा सलाह है, की मशवरा है। असी अपनी प्लैनिंग दे मुताबक परमात्मा नू चलाउणा चाहुंदे हैं। सो महात्मा आके सानू उह नाम दा पारस दिंदे हैं, लेकिन असी दलीलां करदे करदे वक्त खराब कर जाने हैं। टाइम आउंदा है ये जिस्म तों सानू अलग किया जाता है, कोई नहीं पुछदा गा कि तू सारे काम कर ले है। कोई ये भी नहीं कह सकता कि मेरे सारे संसार दे काम पूरे हो गए है, किसी के 10 पूरे हो गए, 5 रह गए, किसी के 5 पूरे होए, 10 रह जाते हैं। सो महात्मा प्यार दे नाल दसदे है जो असी काम करना है वह करते नहीं। वो काम है सत्संग दे विच आना, नाम की कमाई करनी और अपने आप नू वो शब्द नाम दे नाल जोड़ी रखना। सो इस वास्ते महात्मा सानू प्यार नाल दसदे है कि जब तक असी ऐसे महात्मा की शरण विच नहीं जांदे गे कि जिहड़ा जुड़िया होवे, क्योंकि जुड़िया जोड़ सकता है, जिहड़ा पारस दा काम करे। आप प्यार दे नाल सानू दसदे है कि उस परमात्मा जदों मेहर करदा है फिर ही ऐसे महात्मा दे नाल मिलाप हुंदा है। मैं अपने बचपने की कहानी दसदा हुंदा है कि ये शरीर कदे बिल्कुल बेकार सी, जिसकी कौड़ी कोई मुल नहीं सी। ये गरीब आत्मा जिहड़ी इस दे अंदर सफर कर रही सी, ये भी तड़फ रही सी कि की कदे मैनू भी ऐसा गुरु ऐसा नाम मिल जाएगा जिस दे नाल मुक्ति होएगी। कि ऐसा गुरु मैं आम तौर दे उत्ते सिख इतिहास पढ़दा हुंदा सीगा कि मैनू भी मिल जाएगा। वो किहे जे सिख सन जिहड़े अपने गुरु ते भरोसा लियांदे सन, और वो किहे जे सिख सन जो उन्हां दे उत्ते उपाउ लै आउंदे सन। ऐसियां दिल दे अंदर हमेशा ही गल्लां चलदियां रहिंदियां, लेकिन इस मसले नू बगैर उस परम पिता कृपाल दे कोई हल ना कर सकिया। बचपने तो ही इस आत्मा दे अंदर तड़प सी, प्यार सी। जब तड़प प्रबल हुंदी गई, थानू पता ही है प्यासे नू जद तक पानी ना मिले उहदी प्यास दूर नहीं हुंदी गी। इसे तरह जब साडे दिल दे अंदर उस परमात्मा दी तड़प हुंदी है, जद असीं परमात्मा नू ही मंगदे हैं वह परमात्मा तो भी रहा नहीं जांदा। मैं कल सत्संग दे अंदर दस्या सीगा कि जब बच्चा माता दे दुध वास्ते रोंदा है माता तो भी नहीं रहा जांदा गा, और वह भी बेसबरी होके बच्चे नू छाती नाल ला लैंदी है। इसे तरह जब तक असी दुनिया की खेलां दे विच लगे हुए हैं उन्हां चिकरों परमात्मा भी सोचता है कि इस नू खेलां खेल लैण दिओ। लेकिन जब असी उस परमात्मा वास्ते तड़प उठते हैं उदों की है कि परमात्मा भी नहीं रहिंदा।
ਉਹ ਸਾਨੂੰ ਛਾਤੀ ਨਾਲ ਲਾ ਲੈਂਦਾ ਹੈ। ਸੋ ਮਹਾਤਮਾ ਦੇ ਸਮਝਾਉਣ ਦਾ ਭਾਵ ਇਤਨਾ ਹੀ ਹੈ ਕਿ ਜਦ ਉਹਨਾਂ ਮਹਾਤਮਾ ਦੇ ਨਾਲ ਮਿਲਾਪ ਹੁੰਦਾ ਹੈ, ਜੈਸੀ ਜੈਸੀ ਕਿਸੇ ਦੀ ਮੰਗ ਹੁੰਦੀ ਹੈ ਵੈਸਾ ਵੈਸਾ ਉਹ ਦਿੰਦਾ ਹੈ ਕਿ ਬਿਨਾਂ ਬੋਲਿਆਂ ਉਹ ਸਾਰਾ ਕੁਝ ਜਾਣਦਾ ਹੈ। ਲੇਕਿਨ ਅਸੀਂ ਅਜੀਬ ਹੀ ਕਿਸਮ ਦੇ ਜੀਵ ਹੁੰਦੇ ਹਾਂ, ਜਦ ਅਸੀਂ ਸੰਤ ਸਤਿਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ, ਉਹ ਸਾਨੂੰ ਨਾਮ ਦੇ ਕੇ ਇਸ ਬਲਦੀ ਔਰ ਸੜਦੀ ਦੁਨੀਆਂ ਦੇ ਵਿੱਚੋਂ ਕੱਢਣ ਵਾਸਤੇ ਆਉਂਦੇ ਆ, ਕੱਢਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਅਸੀਂ ਫੇਰ ਫਸਣ ਵਾਸਤੇ ਹੀ ਦੁਨੀਆਂ ਦੀਆਂ ਚੀਜ਼ਾਂ ਇੱਥੇ ਮੰਗ ਰਹੇ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਦੇਂਦਾ ਦੇ ਲੈਂਦੇ ਥੱਕ ਪਾਹੇ। ਉਹ ਪਰਮਾਤਮਾ ਤਾਂ ਦਿੰਦਾ ਦਿੰਦਾ ਥੱਕਦਾ ਨਹੀਂ ਗਾ, ਲੇਕਿਨ ਅਸੀਂ ਹੁਣ ਗੁਰੂ ਨਾਨਕ ਸਾਹਿਬ ਕਹਿੰਦੇ ਲੈਂਦੇ ਲੈਂਦੇ ਥੱਕ ਗਏ ਹਾਂ। ਜਿੰਨਾ ਚਿਕਰ ਅਸੀਂ ਇਹਨਾਂ ਚੀਜ਼ਾਂ ਨੂੰ, ਦੁਨੀਆਂ ਦੀਆਂ ਦਾਤਾਂ ਨੂੰ, ਦੁਨੀਆਂ ਦੇ ਸਮਾਨ ਨੂੰ ਮੰਗਣੋਂ ਨਹੀਂ ਹਟਦੇ ਗੇ, ਉਹ ਪਰਮਾਤਮਾ ਤਾਂ ਦਿੰਦਾ ਹੈ, ਲੇਕਿਨ ਅਸੀਂ ਇਹਨਾਂ ਦੇ ਵਿੱਚ ਹੀ ਫਸ ਜਾਂਦੇ ਹਾਂ। 10 ਚੀਜ਼ਾਂ ਮੰਗਦੇ ਹਾਂ, ਫਿਰ 5 ਦੀ ਸਾਨੂੰ ਥੋੜ੍ਹ ਹੋ ਜਾਂਦੀ ਹੈ, ਹੋਰ 10 ਮੰਗਦੇ ਹਾਂ, ਫਿਰ 10 ਦੀ ਥੋੜ੍ਹ ਹੋ ਜਾਂਦੀ ਹੈ। ਸੋ ਮਹਾਤਮਾ ਸਾਨੂੰ ਦੱਸਦੇ ਆ, ਭੁੱਖਿਆਂ ਭੁੱਖ ਨਾ ਉਤਰੇ, ਬੰਨਾਂ ਪੁਰੀਆਂ ਭਾਰ। ਅਗਰ ਉਹ ਪਰਮਾਤਮਾ ਸਾਰੀ ਦੁਨੀਆਂ ਦਾ ਸੋਨਾ ਚਾਂਦੀ ਸਾਨੂੰ ਦੇ ਦੇਵੇ, ਅਸੀਂ ਫਿਰ ਕਿਹੜਾ ਕਹਿੰਦੇ ਹਾਂ ਵੀ ਸਾਨੂੰ ਸਬਰ ਹੈ, ਬਹੁਤ ਕੁਛ ਦੇ ਦਿੱਤਾ ਹੈ। ਲੇਕਿਨ ਫਿਰ ਵੀ ਕੁਛ ਨਾ ਕੁਛ ਅਸੀਂ ਮੰਗ ਹੀ ਰਹੇ ਹੋਵਾਂਗੇ। ਇਸੇ ਤਰ੍ਹਾਂ ਜਦ ਅਕਬਰ ਔਰ ਵੀਰਬਲ ਬਾਹਰ ਗਏ ਕਿਸੇ ਜੰਗਲ ਦੇ ਵਿੱਚ, ਉੱਥੇ ਦੂਰ ਨਿਕਲ ਗਏ, ਪਿਆਸ ਲੱਗੀ। ਇੱਕ ਜ਼ਿਮੀਂਦਾਰ ਸੀਗਾ, ਉਹ ਹਲ ਵਾਹ ਰਿਹਾ ਸੀ। ਉਹਨੇ ਸੋਚਿਆ ਕੋਈ ਸਵਾਰ ਹੈ, ਉਹਨਾਂ ਨੂੰ ਉਸਨੇ ਸਵਾਰ ਸਮਝ ਕੇ ਪਾਣੀ ਪਿਲਾਇਆ। ਬਾਦਸ਼ਾਹ ਅਕਬਰ ਖੁਸ਼ ਹੋ ਗਿਆ, ਉਸਨੇ ਉਸਨੂੰ ਪਟਾ ਇੱਕ ਲਿਖ ਕੇ ਦੇ ਦਿੱਤਾ ਕਿ ਵੀ ਤੈਂ ਸਾਡੀ ਜਾਨ ਬਚਾਈ ਹੈ, ਨਹੀਂ ਅਸੀਂ ਪਿਆਸੇ ਮਰ ਜਾਂਦੇ। ਤੈਨੂੰ ਕਿਸੇ ਵੀ ਟਾਈਮ ਜ਼ਰੂਰਤ ਹੋਵੇ ਤਾਂ ਤੂੰ ਮੇਰੇ ਪਾਸ ਆ ਜਾਈਂ, ਮੈਂ ਤੇਰੀ ਜ਼ਰੂਰਤ ਪੂਰੀ ਕਰ ਦੇਊਂਗਾ। ਜ਼ਿਮੀਂਦਾਰ ਕਹਿਣ ਲੱਗਿਆ ਕਿ ਮੈਂ ਮਾਮਲਾ ਤਾਂ ਤੁਹਾਡਾ ਦੇ ਹੀ ਦਿੰਦਾ ਹੈ, ਮੈਨੂੰ ਕੀ ਜ਼ਰੂਰਤ ਪੈਣੀ ਹੈ। ਆਖਰ ਇੱਕ ਦਿਨ ਵਕਤ ਐਸਾ ਆਇਆ ਕਿ ਬਾਰਿਸ਼ ਨਾ ਹੋਈ, ਕਾਲ ਪੈ ਗਿਆ, ਕਿਉਂਕਿ ਉਸ ਜ਼ਮਾਨੇ ਦੇ ਅੰਦਰ ਨਹਿਰਾਂ ਵਗੈਰਾ ਦਾ ਪ੍ਰਬੰਧ ਨਹੀਂ ਸੀਗਾ। ਜਦ ਬਾਰਿਸ਼ ਨਾ ਹੁੰਦੀ, ਦੁਨੀਆਂ ਨੂੰ ਅਨਾਜ ਦੀ ਬੜੀ ਹੀ ਸਮੱਸਿਆ ਬਣ ਜਾਂਦੀ ਹੁੰਦੀ ਸੀਗੀ। ਤੋ ਆਪਨੇ ਸੋਚਿਆ ਕਿ ਬਾਦਸ਼ਾਹ ਨੇ ਉਸ ਦਿਨ ਪਟਾ ਦਿੱਤਾ ਸੀ, ਇਸ ਤੋਂ ਫਾਇਦਾ ਉਠਾਈਏ। ਜਦ ਉਹ ਬਾਦਸ਼ਾਹ ਦੇ ਪਾਸ ਗਿਆ, ਅੱਗੇ ਬਾਦਸ਼ਾਹ ਆਪਣੀ ਨਮਾਜ਼ ਅਦਾ ਕਰ ਰਿਹਾ ਸੀਗਾ। ਜਦ ਬਾਦਸ਼ਾਹ ਸਲਾਮਤ ਨਮਾਜ਼ ਪੜ੍ਹ ਕੇ ਹਟਿਆ, ਆਖਰ ਉਸਨੇ ਉੱਪਰ ਨੂੰ ਹੱਥ ਖੜਾ ਕੀਤਾ ਕਿ ਹੇ ਅੱਲਾ ਤਾਲਾ, ਹੇ ਖੁਦਾ, ਹੇ ਪਰਮਾਤਮਾ, ਤੂੰ ਮੇਰੀ ਰਜਤ ਦੇ ਅੰਦਰ ਬਾਰਿਸ਼ ਕਰ, ਅੰਨ ਦੇ, ਤਾਂ ਕਿ ਰਜਤ ਮੇਰੀ ਸੁਖੀ ਹੋਵੇ, ਮੈਂ ਵੀ ਸੁਖੀ ਹੋਵਾਂ। ਜ਼ਿਮੀਂਦਾਰ ਪਿੱਛੇ ਖੜ ਕੇ ਸਾਰਾ ਕੁਛ ਦੇਖ ਰਿਹਾ ਸੀਗਾ। ਜਦ ਉਹ ਸਾਰਾ ਕੁਛ ਦੇਖ ਰਿਹਾ ਸੀਗਾ, ਆਖਰ ਜਦ ਉਹ ਪਿਛਾਂ ਨੂੰ ਮੁੜਨ ਲੱਗਿਆ, ਕਿਉਂਕਿ ਉਹ ਸੁਣ ਰਿਹਾ ਸੀ ਜਦ ਉਹ ਦੁਆਈਆਂ ਕਰ ਰਿਹਾ ਸੀ, ਅਰਦਾਸਾਂ ਕਰ ਰਿਹਾ ਸੀਗਾ, ਜਦ ਉਹ ਪਿੱਛੇ ਨੂੰ ਮੁੜਨ ਲੱਗਿਆ, ਅਕਬਰ ਬਾਦਸ਼ਾਹ ਕਹਿਣ ਲੱਗਿਆ, ਤੂੰ ਬਈ ਜ਼ਿਮੀਂਦਾਰਾ ਪਿਛਾਂ ਕਿਉਂ ਮੁੜ ਗਿਆ, ਕਿਸ ਕੰਮ ਆਇਆ ਸੀਗਾ, ਮੈਨੂੰ ਦੱਸ। ਉਹ ਕਹਿਣ ਲੱਗਿਆ, ਮੈਂ ਤਾਂ ਤੈਨੂੰ ਬਾਦਸ਼ਾਹ ਸਮਝ ਕੇ ਆਇਆ ਸੀ ਵੀ ਬਾਦਸ਼ਾਹ ਭਰਪੂਰ ਹੈ, ਸਭ ਕੁਛ ਉਹਦੇ ਪਾਸ ਹੈ। ਮੈਨੂੰ ਤਾਂ ਇਹ ਪਤਾ ਲੱਗਿਆ ਕਿ ਤੂੰ ਸਾਰੀ ਦੁਨੀਆਂ ਤੋਂ ਵੱਡਾ ਮੰਗਤਾ ਹੈ, ਮੰਗਤਿਆਂ ਤੋਂ ਕੀ ਮੰਗਣਾ ਹੈ, ਅਗਰ ਪਰਮਾਤਮਾ ਤੋਂ ਹੀ ਮੰਗਣਾ ਹੈ ਤਾਂ ਮੈਂ ਪਰਮਾਤਮਾ ਦਾ ਭਜਨ ਕਰੂੰਗਾ, ਪਰਮਾਤਮਾ ਅੱਗੇ ਅਰਦਾਸ ਕਰ ਲੂੰਗਾ। ਸੋ ਮਹਾਤਮਾ ਸਾਨੂੰ ਪਿਆਰ ਨਾਲ ਕਹਿ ਦਿੰਦੇ ਹੈ ਕਿ ਕੌਣ ਸ਼ਹਿਨਸ਼ਾਹ ਹੈ ਜਿਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ। ਇਹ ਐਸੀ ਹਾਲਤ ਕਿਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੇ ਅੰਦਰੋਂ ਪ੍ਰਭੂ ਪਰਮਾਤਮਾ ਗੁਰੂ ਆਪਣੀਆਂ ਸਾਰੀਆਂ ਬਰਕਤਾਂ ਲੈ ਕੇ ਬੈਠ ਜਾਂਦਾ ਹੈ। ਮੈਂ ਦੱਸਦਾ ਹੁੰਦਾ ਹੈ ਕਿ ਅਸੀਂ ਕਹਿਣ ਨੂੰ ਤਾਂ ਸਾਰੇ ਕਹਿ ਦਿੰਦੇ ਹਾਂ ਕਿ ਅਸੀਂ ਮਹਾਤਮਾ ਹੈ, ਸਾਡੇ ਵਰਗਾ ਹੋਰ ਕੋਈ ਵੀ ਨਹੀਂ ਗਾ, ਲੇਕਿਨ ਜਦ ਵਰਤੋਂ ਦੇ ਵਿੱਚ ਆਉਂਦੇ ਹੈ ਉਦੋਂ ਪਤਾ ਲੱਗਦਾ ਹੈ। ਅਸੀਂ ਆਮ ਤੌਰ ਦੇ ਉੱਤੇ ਪ੍ਰਾਈਆਂ ਉਹਨਾਂ ਜਾਇਦਾਦਾਂ ਪਿੱਛੇ ਲੜਦੇ ਹੈ ਜਿਨ੍ਹਾਂ ਦੀ ਜਿਹੜੀਆਂ ਜਾਇਦਾਦਾਂ ਸੰਗਤ ਨੇ ਸੇਵਾ ਦੇ ਕੇ ਬਣਾਈਆਂ ਹੁੰਦੀਆਂ ਹੈ ਔਰ ਸੰਗਤ ਦੇ ਫਾਇਦੇ ਵਾਸਤੇ ਬਣਾਈਆਂ ਹੁੰਦੀਆਂ ਹਨ, ਉਹਦੇ ਪਿੱਛੇ ਅਸੀਂ ਲੜਦੇ ਹੈ, ਝਗੜਦੇ ਹੈ। ਤੁਸੀਂ ਖੁਦ ਸੋਚ ਕੇ ਦੇਖ ਲਓ ਕਿ ਕਿੱਥੇ ਗਿਆ ਸਾਡਾ ਉੱਥੇ ਰੂਹਾਨੀਅਤ ਜਾਂ ਸਾਡਾ ਸਬਰ ਕਿੱਥੇ ਗਿਆ ਹੈ। ਮਹਾਤਮਾ ਦੱਸਦੇ ਹੈ ਕਿ ਜਿਨ੍ਹਾਂ ਦੇ ਅੰਦਰ ਸਬਰ ਹੈ, ਸੰਤੋਖ ਹੈ, ਉਹਨਾਂ ਦਾ ਤਾਂ ਆਪਣਾ ਵੀ ਭਵੇਂ ਲੁੱਟਿਆ ਜਾਵੇ ਉਹ ਫਿਰ ਵੀ ਪਰਵਾਹ ਨਹੀਂ ਕਰਦੇ। ਉਹ ਕਹਿਣ ਲੱਗੇ ਕਿ ਸਾਡੇ ਕੋਲ ਸਭ ਕੁਛ ਹੈ। ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ, ਸ਼ਹਿਨ ਸ਼ਾਹ ਆਪ ਨੂੰ ਸਮਝੇ ਭਾਵੇਂ ਕਮਰ ਕਪੀਨ ਨਹੀਂ। ਮਹਾਤਮਾ ਦੱਸਦੇ ਆ, ਭਾਵੇਂ 4 ਉਂਗਲ ਦੀ ਲੰਗੋਟੀ ਵੀ ਚੌੜੀ ਨਹੀਂ ਗੀ, ਉਹ ਆਪਣੇ ਆਪ ਨੂੰ ਫਿਰ ਵੀ ਸ਼ਹਿਨ ਸ਼ਾਹ ਸਮਝਦਾ ਹੈ ਕਿ ਪਰਮਾਤਮਾ ਨੇ ਮੈਨੂੰ ਆਪਣਾ ਨਾਮ ਦਿੱਤਾ ਹੋਇਆ, ਆਪਣੀ ਭਗਤੀ ਦਾ ਮੌਕਾ ਦਿੱਤਾ ਹੁੰਦਾ ਦਿੱਤਾ ਹੋਇਆ ਹੈ। ਕਿਉਂਕਿ
जिनके पल्ले नाम है सही शहनशाह, जिन्हां दे पल्ले नाम है, नाम दी पूंजी है, अगर कोई सच्चे शाह है तां उही शाह है। कबीर साहब कहिंदे आ कहत कबीर निरतन है सोई, जाके हिरदे नाम ना होई। कौन भी संसार दे विच निरतन है? जिन्हां दे कोले नाम दी पूंजी नहीं, क्योंकि ऐ संसार दे विचो जद असीं जाणा है, पुत्र धियां भी इत्थे रह जाणगे, दुनिया दा समान इत्थे रह जाएगा, मान वडियाईयां इत्थे रह जाणगियां, जो भी असीं फौजां दे बड़े बड़े मालक बने बैठे हैं, जी जी सारे कहिंदे है। गुरु नानक साहब कहिंदे आ अगर दरगाह दे विच किसे ने पुछिया ना, यह भरावा सारा कुछ ही तेरा अडंबर फजूल ही नज़र दे विच आएगा। सो इस वास्ते गुरु रामदास जी महाराज उस परमात्मा दे अगे फरियाद करते है, कादे वास्ते फरियाद करते है कि हे राम, हे वाहगुरु अकाल पुरख, तू जे दया करनी चाहना है तो सानू ऐसे गुरु ऐसे महात्मा का मिलाप करा जिन्हू असी मिलके नामदान प्राप्त करके असी भी तेन मिल सकीए। जी राम गुर पारस परस प्रगट हो जाता है, जो अपने गुरुदेव नूं अंदर बैठने की जगह दे दिंदे है, उन्हां दे अंदर हंकार नहीं रहिंदा गा, वो अपने आप नूं कुछ भी नहीं सदाउंदे गे। वो कहिंदे है कि असीं तां अच्छा लोहा भी नहीं, मनूर कहिंदे आ लोहे की मैल नूं, कहिण लगे असीं तां उदों भी भैड़े हैं, गुरु मिलिया तद ही असीं पारस होए, तद ही साडी कीमत पई, तद ही साडा मुल पिया। इस वास्ते आप अपने गुरु दे अगे किन्ना निम्रता बयान करते हैं, लेकिन असी हमेशा वास्ते हंकार जड़ा है ये बड़ा ही साढ़े अगे दीवार बन के खड़ जाता है। मैं आलम है, मैं फाजिल है, मैं गुणी ज्ञानी है, मेरे जैसा कौन है, मैं ही जो कुछ है सो है। सो महात्मा सानू प्यार दे नाल समझाते हैं। महाराज सावन सिंह कहिंदे हुंदे किया कराया सब गया जब आया हंकार। जो कुछ हंकार करते हैं असी, अच्छा पुन दान करते हैं, नाम जपते हैं, जे पिछों हंकार करते हैं, मैं करता हैं, कह लगे इस तरह असी कर लेने हैं, जिस तरह अच्छा पुलाव बना के उत्ते सुआह दा धूड़ा दे लीए। इस वास्ते महात्मा दसते हैं कि ये तो किसी मैं तो मेरे अंदर कोई गुण नहीं, मैं तो लोहे की मैल जैसा है, अगर कोई गुण है तो वह गुरु का है, अगर मैनू चंगा बनाया तो भी मेरे गुरु ने ही बनाया। मैं हमेशा दसदा हुंदा है कि मेरे बड़े उच्चे भाग सन, मैनू वह परम पिता कृपाल घर आके मिलिया, क्योंकि महाराज सावण सिंह कहिंदे हुंदे सीगे फर्ज करो किसी के घर करोड़ रुपया दबिया होए, बहुत सारा सोना दबिया होए, वह बाहर बेचारा कौड़ी कौड़ी मंगदा मर जाए, भुखा मर जाए, कोई आदमी जिसनों कि वो घर का ज्ञान हुंदा है वह उससे तरस खा के दसदा है कि भरावा तू बाहर कौड़ी कौड़ी मंगदा है, भुखा मरदा है, तू अपने घर की फलानी जगह नूं खोदे तो उत्थों तेनू सोना मिल जाएगा, धन मिल जाएगा। हुण उह उहदे दसे मुताबक सोना भाल लैंदा है, अपनी अच्छी जिंदगी सोने नूं वेच के बतीत करदा है। हुण तुसीं सोच लो कि उह किसदा धन्नवाद करे, सोने का करे या सोने नूं लुभाउण वाले का, क्योंकि सोना तो उसके घर अंदर पहला ही मौजूद सी, लेकिन उस बेचारे नूं पता नहीं सीगा, वह भुखा मरदा सीगा। इस वास्ते सोने नूं लुभाउण वाले का धन्नवाद करता है। मैं दसदा हुंदा कि वह जुगां जुगां तो परमात्मा जिहड़ा कि मेरे अंदर सी, जिहदे होण नाल कि मैं बड़ा परेशान सी, दुखी सी, वह जुगां जुगां तो मेरे अंदर सी, लेकिन मैं उसनूं मिल ना सकिया, शांति प्राप्त ना कर सकिया। वह परमात्मा परम संत प्रभु कृपाल दे वस विच सीगा, क्योंकि गुरु जो सी, जो परम पिता कृपाल सी, वह इस तरह की ताकत रखते सीगे, अगर बदल नूं भी वह हुक्म दिंदे सी तां उहनां दे हुक्म विच सीगा, चाहुंदा तां वह सूरज ते छां करदा सीगा, अगर चाहुंदा ही ते गर्मी करदा सीगा, उहनां दे कहण विच ही बारिश करदा सीगा। वह जीवी असमान नूं बनाउण वाला सीगा, धरती असमान उस दे हुक्म विच सीगे। सहजो बाई कहिंदी है कि मैं ऐसे गुरु की शोभा बयान करां,
जिसने मैनू मुक्ति दिती, परमात्मा दे नाल मिलाया और ज्ञान दा दीवा, शब्द दा दीवा दीवा दे के छिपे हुए परमात्मा नू दिखा दिता। इस वास्ते मैं वो परम पिता कृपाल दा धन्नवाद करदा हां जिसने कि मेरा अपना ही राम जेड़ा कि उसके वस दे विच सीगा और मैनू मिला दिता। इस वास्ते मैं कहना है जले कृपाल थरे कृपाल है पी कृपाल होसी पी कृपाल। सब कुछ उस मालिक कृपाल के हथ विच है जिन्ना ने जैसा उस परमात्मा कृपाल तो मंगया वैसा वैसा उसने दिता। हमेशा वह कहिंदा हुंदा सीगा बई देने वाले का की कसूर है, सवाल तो लैण वाले का है। सो इस वास्ते ये तो असी अपने दिल नू फरोलना है कि असी गुरु तो मंग गुरु नू मंग रहे हैं या दुनिया दियां दातां मंग रहे हैं। भजन तो असी दो घड़ियां दस मिनट नहीं बैठ दे गए, सारी दुनिया की समस्या सारी दुनिया की मंग असी सतगुरु दे अगे रख दिंदे हैं। ये मंगा किहदे मगर ला के करते हैं सोच के देख लो, मन दे मगर ला के। हुण पूरियां की तो करवाउणियां चाहुंदे हैं, गुरु तो करवाउणियां चाहुंदे हैं कि असी गुरु दे सिख होए या मन दे सिख होए। अगर जे असी मन दे सिख हैं तद ही असी ऐसे ख्याल दुनिया विचों उठा रहे हैं। महात्मा ये नहीं कहिंदे कि तुसी कुछ मंगो ना, कम से कम तुसी वो चीज़ मंगो जिहड़ी कि तुहाडे नाल जावे। वो किहड़ी है? नाम है। गुरु नानक साहब कहिंदे है बिन नामे को संग ना साथी, मुक्ते नाम ते आमणिया। नाम तो बगैर भरावा तेरा कोई संगी नहीं साथी नहीं। मुक्ति जद भी होगी नाम दे विचों ही होएगी, नाम दे नाल ही होएगी। आप कहिंदे है तोसा बंदो जीव का इत्थे उत्थे नाल। नाम ही सच्चा तोशा है, नाम ही आखिर वेले साडे नाल जा सकदा है। बाकी तो जिहड़ा शरीर है ये भी असी इत्थे छड के चले जाना है जी। आप दुनिया का फोटो खिंच के साडे अगे रखते हैं कि दुनिया के जीव किस तरह की भगती करते हैं, की आसा रख के दान करते हैं, की आसा रख के वह भजन करते हैं। कह लगे कोई स्वर्ग मंग रहा है, कोई बकुंठ मंग रहा है, कोई कुछ मंग रहा है, कोई कुछ मंग रहा है। इस वास्ते परमात्मा नू मिलन वास्ते तो बहुत घट तुहानू मिलणगे जिहड़े भगती करते हो। गुरु नानक साहब कहिंदे है जग में उत्तम कढ़िए विरले के बहुत विरले मिलणगे जिहड़े गुरु तो गुरु नू मंग रहे है। इस वास्ते आप प्यार नाल कहिंदे है कि असी आम तौर दे उत्ते दुनिया दे जीव दुनिया दा समान मंगण लगे पए हैं। मुसलमाना दे अंदर मशहूर एक महात्मा राबिया बसरी होई है, उसके पास कुछ प्रेमी गए। वो पुछण लगे कि जी कोई रब दी रजा उत्ते गल सुनाओ, कोई सानू समझाओ। वो कहन लगी कि अगर मेरे वस विच होवे मैं ओदे स्वर्गां नू ओदी बिहिस्त नू समुंदर दी तह दे विच डबो देवां और उस दे नरकां नू मैं अग दे नाल साड़ देवां। ना तो कोई स्वर्गां दी आस रख के भगती करे, ना कोई नरक तो डरदा ही भगती करे। अगर कोई भगती करे तो वह परमात्मा नू मिलन वास्ते ही करे। इस वास्ते गुरु रामदास जी महाराज कहिंदे है कि दुनिया दे जीव आम तौर दे उत्ते जो भगती करदे है वह जां तां नरकां तों डरदे करदे है या स्वर्गां दी आस रख के करदे है। मैं शुरू शुरू दे अंदर दसदा हुंदा है कि आर्मी दे अंदर जद गया उत्थे पता लग्या कोई महात्मा मिलिया। वह कह लग्या अगर आर्मी दे अंदर बंदा लड़ाई दे दिनां च मर जावे तो वह स्वर्गां तक जांदा है। मैं बाबा बिशन दास कोले ये सवाल पैदा किया कि जी मैं सुनिया बंदा स्वर्गां चलिया जांदा है। हुण बाबा बिशन दास जी स्वर्गां तक पहुंचे हुए सीगे, वो जानदे सन अंदर दे राज नूं कि स्वर्गां दे विच की है। मैनू कहन लगे बेटा स्वर्गां दे विच की रख्या पिया है, उत्थे भी भोग जूनिया है, एक दूसरा दूसरे नाल देवता लड़दा है, किसी की शोभा देख के देवते भी खुश नहीं होंगे गे। इस वास्ते वह भी अशांत देश है। आखिर जिन्हों लोगों ने पुन किए होंगे है
ਉਹੀ ਲੋਕ ਕੁਛ ਅਰਸਾ ਵਾਸਤੇ ਉੱਥੇ ਰਹਿ ਸਕਦੇ ਹੈ, ਉਹਨਾਂ ਦੀਆਂ ਉਮਰਾਂ ਲੰਮੀਆਂ ਹੈ। ਆਖਿਰ ਉਹ ਵੀ ਦੇਵਤੇ ਜਿਹੜੇ ਹੈ ਇਨਸਾਨੀ ਜਾਮੇ ਨੂੰ ਲੋਚਦੇ ਹੈ। ਕਬੀਰ ਸਾਹਿਬ ਕਹਿੰਦੇ ਹੈ, ਇਸ ਦੇਹੀ ਕੋ ਸਿਮਰੇ ਦੇਵ ਸਾਹ ਦੇਹੀ ਭਜ ਹਰ ਕੀ ਸੇਵ। ਦੇਵੀ ਦੇਵਤੇ ਇਨਸਾਨੀ ਜਾਮੇ ਨੂੰ ਲੋਚਦੇ ਹੈ, ਅਗਰ ਸਾਨੂੰ ਇਨਸਾਨੀ ਜਾਮਾ ਫਿਰ ਮਿਲ ਜਾਵੇ ਤਾਂ ਅਸੀਂ ਉਸ ਪਰਮਾਤਮਾ ਦੀ ਭਗਤੀ ਕਰੀਏ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਹੁਣ ਕਹਿੰਦੇ ਹੁਣ ਭੁੱਲੋ ਨਾ, ਮਾਨਸ ਜਨਮ ਦਾ ਅਗਰ ਕੋਈ ਲਾਹਾ ਹੈ ਤਾਂ ਇਹੀ ਹੈ। ਇਸ ਵਾਸਤੇ ਆਪ ਸਾਰੇ ਲੋਕ ਆਸ਼ਾ ਰੱਖ ਕੇ ਭਗਤੀ ਕਰਦੇ ਹੈ। ਬਹੁਤ ਥੋੜੇ ਐਸੇ ਹੈ ਕਿ ਜਿਹੜੇ ਗੁਰੂ ਤੋਂ ਗੁਰੂ ਨੂੰ ਮੰਗਣ ਲੱਗੇ ਪਏ ਹੈ ਜੀ। ਪਰਮਾਤਮਾ ਗੁਰੂ ਦੇ ਨਾਲ ਪਿਆਰ ਹੈ ਉਹਨਾਂ ਮੁਕਤੀ ਮੰਗਦੇ ਹੈ। ਦੁਨੀਆਂ ਦਾ ਸਮਾਨ ਤਾਂ ਉਹਨਾਂ ਦੀ ਨਜ਼ਰ ਦੇ ਅੰਦਰ ਤੁੱਛ ਵੀ ਨਹੀਂ ਹੁੰਦਾ ਗਾ, ਕੁਛ ਵੀ ਨਹੀਂ ਹੁੰਦਾ ਗਾ। ਉਹ ਹਮੇਸ਼ਾ ਚਾਹੁੰਦੇ ਹੈ ਕਿ ਹੇ ਸਤਿਗੁਰੂ ਤੂੰ ਸਾਡੇ ਅੱਗੇ ਖੜਾ ਰਹਿ, ਮੈਂ ਤੈਨੂੰ ਤੱਕਦਾ ਰਵਾਂ। ਕਬੀਰ ਸਾਹਿਬ ਕਹਿੰਦੇ ਹੈ, ਜਬ ਤੁਮ ਆਵੇਂ ਆਂਖ ਮੈਂ ਆਂਖ ਝਾਂਪ ਮੈਂ ਲਊਂ, ਨਾ ਮੈਂ ਦੇਖੂੰ ਔਰ ਕੋ ਨਾ ਤੁਝੇ ਦੇਖਣ ਦੂੰ। ਹੇ ਪ੍ਰੀਤਮ ਸਤਿਗੁਰੂ, ਅਗਰ ਤੂੰ ਮੇਰੀ ਅੱਖ ਦੇ ਅੰਦਰ ਆ ਜਾਵੇਂ, ਮੈਂ ਅੱਖ ਬੰਦ ਕਰ ਲਵਾਂ, ਨਾ ਮੈਂ ਹੀ ਕਿਸੇ ਨੂੰ ਦੇਖਾਂ, ਨਾ ਕੋਈ ਕਿਸੇ ਨੂੰ ਤੈਨੂੰ ਦੇਖਣ ਦੇਵਾਂ। ਇਹ ਹੈ ਉਹਨਾਂ ਦਾ ਪਿਆਰ ਜਿਨ੍ਹਾਂ ਦੇ ਸੱਚੇ ਦਿਲ ਹੁੰਦੇ ਹੈ ਔਰ ਸੱਚੀ ਜਿਹੜੀ ਆਤਮਾ ਹੁੰਦੀ ਹੈ ਉਹ ਹਮੇਸ਼ਾ ਗੁਰੂ ਦੇ ਨਾਲ ਇਸ ਕਿਸਮ ਦਾ ਪਿਆਰ ਉਹਨਾਂ ਦਾ ਹੁੰਦਾ ਹੈ। ਕੋਈ ਮੁਕਤੀ ਤੱਕ ਨਹੀਂ ਮੰਗਦੇ ਗੇ, ਅਗਰ ਮੰਗਦੇ ਹੈ ਤਾਂ ਦਦਾਰਦੇ ਹੈ, ਉਸ ਝਲਕਦੇ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹੈ, ਸੱਜਣ ਮੁਖ ਅਨੂਪ ਅੱਠੇ ਪੈਰ ਨਿਹਾਲ ਸਾਂ, ਫਿਰਦਾ ਕਿਤੇ ਹਾਲ ਜੇ ਡਿੱਠਾ ਤਾਂ ਮਨ ਤੋਰਾ ਪਿਆ। ਕਹਿਣ ਲੱਗਾ ਮੇਰਾ ਦਿਲ ਕਰਦਾ ਹੈ ਕਿ ਉਸ ਮਨਮੋਹਣੀ ਮੂਰਤ ਨੂੰ ਮੈਂ ਦੇਖਦਾ ਰਵਾਂ, ਅਗਰ ਇੱਕ ਸੈਕਿੰਡ ਵੀ ਮੈਨੂੰ ਉਹਦਾ ਦਰਸ਼ਨ ਨਹੀਂ ਹੁੰਦਾ ਗਾ ਤਾਂ ਮੈਂ ਬੌਰਿਆਂ ਦੀ ਤਰ੍ਹਾਂ ਫਿਰਦਾ ਹੈ। ਇਸ ਵਾਸਤੇ ਆਪ ਪਿਆਰ ਨਾਲ ਦੱਸਦੇ ਹੈ ਕਿ ਜਿਨ੍ਹਾਂ ਦੇ ਦਿਲਾਂ ਦੇ ਅੰਦਰ ਪਿਆਰ ਹੈ ਮੁਹੱਬਤ ਹੈ ਉਹ ਕੀ ਕਰਦੇ ਹੈ, ਦਰਸ਼ਨ ਨੂੰ ਹੀ ਮੰਗਦੇ ਹੈ। ਚਾਕੀ ਦਿਲਵਰ ਵਾਲੀ ਵਾਜੋ ਤੈਨੂੰ ਜਾਣਨ ਮੁਰਦਾ, ਉਹ ਹਮੇਸ਼ਾ ਤੈਨੂੰ ਮੁਰਦਾ ਸਮਝਦੇ ਹੈ ਜਿੰਨਾ ਚਿਕਰ ਉਹਨਾਂ ਦਾ ਪਿਆਰਾ ਅੰਦਰ ਦਰਸ਼ਨ ਨਹੀਂ ਦਿੰਦਾ ਗਾ। ਮਹਾਰਾਜ ਸਾਵਣ ਸਿੰਘ ਆਪਣੇ ਬਾਬਾ ਜੀ ਦੇ 200 ਸੰਗੀਆਂ ਦੀ ਕਹਾਣੀ ਸੁਣਾਉਂਦੇ ਹੁੰਦੇ ਸਨ। ਬਡਾਲੀ ਦੇ ਦੋ ਜੱਟ ਸਨ ਜੋ ਬਾਬਾ ਜੈਮਲ ਸਿੰਘ ਦੇ ਨਾਮ ਲੇਵਾ ਸਨ। ਇੱਕ ਦਾ ਨਾਂ ਰਾਮ ਦਿੱਤਾ ਸੀ, ਦੂਸਰੇ ਦਾ ਨਾਂ ਮੱਛਰ ਸੀਗਾ। ਉਹ ਰੋਜ਼ ਬਾਬਾ ਜੈਮਲ ਸਿੰਘ ਦੇ ਅੰਦਰ ਦਰਸ਼ਨ ਕਰਦੇ ਹੁੰਦੇ ਸਨ। ਪਾਦੋਂ ਦਾ ਮਹੀਨਾ ਸੀ, ਬੜੀ ਗਰਮੀ ਸੀ, ਮੱਕੀ ਨੂੰ ਪਾਣੀ ਦੇ ਰਹੇ ਸਨ। ਮੱਛਰ ਰਾਮ ਦਿੱਤੇ ਨੂੰ ਕਹਿਣ ਲੱਗਿਆ ਕਿ ਬਾਬਾ ਜੀ ਦੇ ਦਰਸ਼ਨ ਹੋਏ, ਉਹ ਕਹਿਣ ਲੱਗਿਆ ਨਹੀਂ ਹੋਏ, ਤੈਨੂੰ ਹੋਏ, ਕਹਿਣ ਲੱਗਿਆ ਮੈਨੂੰ ਵੀ ਨਹੀਂ ਹੋਏ। ਉਹ ਕਹਿਣ ਲੱਗੇ ਮੱਕੀ ਸੁੱਕੂ ਤਾਂ ਗੁਰੂ ਦੀ ਸੁੱਕੂਗੀ। ਆਖਿਰ ਦੋਨੇ ਜਾਣੇ ਭਜਨ ਅਭਿਆਸ ਦੇ ਉੱਤੇ ਬੈਠੇ, ਕਿਉਂਕਿ ਪ੍ਰੇਮੀਆਂ ਦੇ ਸਤਿਗੁਰੂ ਵੀ ਇਮਤਿਹਾਨ ਲੈ ਲੈਂਦਾ ਹੈ ਕਿ ਭਲਾ ਇਹਨਾਂ ਦਾ ਕਿੰਨਾ ਕਿੰਨੇ ਚਾਅ ਔਰ ਵਿਸ਼ਵਾਸ ਹੈ। ਇੱਕ ਘੰਟੇ ਬਾਅਦ ਉਹਨਾਂ ਨੂੰ ਦਰਸ਼ਨ ਹੋਏ, ਉਹਨਾਂ ਨੇ ਦਰਸ਼ਨ ਵੀ ਕੀਤੇ ਔਰ ਮੱਕੀ ਨੂੰ ਪਾਣੀ ਵੀ ਦਿੱਤਾ। ਕਹਿਣ ਦਾ ਭਾਵ ਇਤਨਾ ਹੈ ਕਿ ਜਿਨ੍ਹਾਂ ਨੂੰ ਗੁਰੂ ਨਾਲ ਪਿਆਰ ਹੈ ਉਹ ਦੁਨੀਆਂ ਦੇ ਸਮਾਨ ਦੀ ਪਰਵਾਹ ਨਹੀਂ ਕਰਦੇ ਗੇ। ਉਹ ਕਹਿੰਦੇ ਹੈ ਕਿ ਗੁਰੂ ਦਾ ਦਰਸ਼ਨ ਮਿਲ ਜਾਵੇ ਭਾਵੇਂ ਕੁਛ ਵੀ ਹੋ ਕੇ ਮਿਲ ਜਾਵੇ। ਹਾਂਜੀ, ਗੁਰੂ ਦੀ ਵਡਿਆਈ ਕੀਤੀ, ਗੁਰੂ ਦੇ ਮਿਲਣ ਦੇ ਫਾਇਦੇ ਦੱਸੇ ਔਰ ਆਖਰ ਪ੍ਰਭੂ ਪਿਆਰਿਆਂ ਦੀ ਭਗਤੀ ਦਾ ਜ਼ਿਕਰ ਕੀਤਾ ਕਿ ਉਹ ਕੀ ਮੰਗਦੇ ਹੈ, ਗੁਰੂ ਦਾ ਦਰਸ਼ਨ ਦੀਦਾਰ ਹੀ ਮੰਗਦੇ ਹਨ। ਹੁਣ ਮਾਇਆ ਹਾਰੀਆਂ ਦੀ ਆਪ ਦੱਸ ਰਹੇ ਹੈ ਕਿ ਜਿਹੜੇ ਮਾਇਆ ਦੇ ਭਗਤ ਹੈ, ਮਾਇਆ ਦੇ ਪ੍ਰੇਮੀ ਹੈ, ਆਖਰ
ਇਹ ਮਾਇਆ ਨਾਗਨੀ ਆਪਣੇ ਬੱਚਿਆਂ ਨੂੰ ਹੀ ਖਾ ਜਾਂਦੀ ਹੈ। ਆਪ ਪਿਆਰ ਨਾਲ ਕਹਿੰਦੇ ਹੈ ਕਿ ਮਾਇਆ ਇਸ ਤਰ੍ਹਾਂ ਹੈ, ਮੰਗਣ ਵਾਲਿਆਂ ਵਾਸਤੇ ਦੱਸਦੇ ਹੈ ਕਿ ਜਿਸ ਤਰ੍ਹਾਂ ਅਸੀਂ ਲਾਖ ਦੇ ਓਲੇ ਦੇ ਮੰਦਰ ਅੰਦਰ ਵੜ ਜਾਈਏ, ਉੱਥੇ ਅਗਰ ਕੋਈ ਆਦਮੀ ਇਹ ਕਹੇ ਕਿ ਮੈਂ ਦਾਗ ਤੋਂ ਬਚ ਜਾਊਂਗਾ, ਕਦੇ ਵੀ ਨਹੀਂ ਬਚਦਾ ਗਾ। ਲੁਕਮਾਨ ਪਕੰਬਰ ਆਪਦੇ ਬੱਚੇ ਨੂੰ ਸਮਝਾ ਰਿਹਾ ਸੀ ਕਿ ਬੇਟਾ ਤੂੰ ਅਮਕੇ ਲੜਕੇ ਦੇ ਦੀ ਸੋਭਤ ਨਾ ਕਰ, ਉਹ ਲੜਕਾ ਬੜਾ ਬਦਮਾਸ਼ ਹੈ, ਤੇਰੇ ਅੰਦਰ ਬਦਮਾਸ਼ੀ ਪੈਦਾ ਹੋ ਜਾਏਗੀ, ਤੇਰੀ ਜ਼ਿੰਦਗੀ ਬੇਕਾਰ ਹੋ ਜਾਏਗੀ। ਲੜਕਾ ਬੜਾ ਹੁਸ਼ਿਆਰ ਸੀ, ਆਪਣੇ ਪਿਤਾ ਨੂੰ ਹੁਸ਼ਿਆਰੀ ਦੱਸਣ ਲੱਗਿਆ ਕਿ ਪਿਤਾ ਮੈਂ ਐਸਾ ਨਹੀਂ ਕਿ ਜਿਹੜਾ ਉਸ ਲੜਕੇ ਦੀ ਸੋਭਤ ਦੇ ਵਿੱਚ ਆ ਕੇ ਕੋਈ ਬਦਮਾਸ਼ੀ ਕਰਾਂ। ਹੁਣ ਪੈਗੰਬਰ ਸਾਹਿਬ ਬੜੇ ਸਿਆਣੇ ਸਨ, ਉਹਨਾਂ ਨੇ ਕੀ ਕੀਤਾ, ਇੱਕ ਕੋਲਾ ਸੀਗਾ ਉਸ ਲੜਕੇ ਦੇ ਹੱਥ ਤੇ ਰੱਖ ਦਿੱਤਾ। ਕਹਿਣ ਲੱਗੇ ਬੇਟਾ ਜਰਾ ਧਿਆਨ ਰੱਖਣਾ ਕਿ ਹੱਥ ਤੇਰਾ ਕਾਲਾ ਨਾ ਹੋ ਜਾਵੇ। ਉਹ ਕਹਿਣ ਲੱਗਾ ਪਿਤਾ ਜੀ ਤੁਸੀਂ ਸੋਚ ਕੇ ਦੇਖੋ, ਜਦ ਮੈਂ ਕੋਲਾ ਹੱਥ ਤੇ ਧਰੂੰਗਾ ਇਹ ਕਿਸ ਤਰ੍ਹਾਂ ਨਹੀਂ ਕਾਲਾ ਹੋਏਗਾ। ਉਹ ਕਹਿਣ ਲੱਗੇ ਜਦ ਤੈਨੂੰ ਇਹ ਯਕੀਨ ਹੈ ਕਿ ਕੋਲਾ ਹੱਥ ਤੇ ਧਰਨਾ ਜ਼ਰੂਰ ਹੱਥ ਕਾਲਾ ਹੋਏਗਾ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਗੁਰੀ ਸੋਭਤ ਦੇ ਵਿੱਚ ਜਾ ਕੇ ਤੂੰ ਨੇਕ ਰਹਿ ਜਾਵੇਂ, ਅੱਛਾ ਰਹਿ ਜਾਵੇਂ, ਜੈਸੀ ਸੰਗਤ ਵੈਸੀ ਰੰਗਤ। ਜਦ ਅਸੀਂ ਬੁਰੇ ਆਦਮੀ ਦੀ ਸੰਗਤ ਕਰਾਂਗੇ ਉਹਦਾ ਖਿਆਲ ਸਾਡੇ ਉੱਤੇ ਜ਼ਰੂਰ ਅਸਰ ਕਰੇਗਾ। ਸੋ ਇਸ ਵਾਸਤੇ ਮਹਾਤਮਾ ਪਿਆਰ ਦੇ ਨਾਲ ਕਹਿੰਦੇ ਹੈ ਕਿ ਜਿਹੜੇ ਮਾਇਆ ਦੇ ਭਗਤ ਹੈ ਆਖਿਰ ਮਾਇਆ ਨੇ ਉਹਨਾਂ ਨੂੰ ਪਸਾ ਲੈਣਾ ਹੈ, ਉਹ ਇੱਥੋਂ ਜੋਗਰੇ ਰਹਿ ਜਾਂਦੇ ਹੈ। ਜੀ ਸਾਵਣ ਸਿੰਘ ਕਹਿੰਦੇ ਹੁੰਦੇ ਦੁਨੀਆਂ ਮਾੜੀ ਨਹੀਂ, ਇਹਨੂੰ ਆਪਣਾ ਨਾ ਬਣਾਓ। ਅਗਰ ਪਰਮਾਤਮਾ ਨੇ ਤੁਹਾਨੂੰ ਧਨ ਪਦਾਰਥ ਦਿੱਤਾ, ਤੁਹਾਡੀ ਸੇਵਾ ਵਾਸਤੇ ਬੱਚੇ ਦਿੱਤੇ ਹੈ, ਤਾਂ ਉਹਨਾਂ ਦੇ ਸੇਵਕ ਨਾ ਬਣ ਜਾਓ ਧਨ ਦੌਲਤ ਦੇ, ਉਹਨਾਂ ਤੋਂ ਕੰਮ ਲੈ ਲਓ। ਇਸ ਵਾਸਤੇ ਆਪ ਕਹਿਣ ਲੱਗੇ ਕਿ ਕਿਸ ਤਰ੍ਹਾਂ ਸੰਤਾਂ ਕੇ ਸੰਸਾਰ ਵਿੱਚ ਰਹਿੰਦੇ ਹੈ, ਜਿਸ ਤਰ੍ਹਾਂ ਮੁਰਗਾਵੀ ਪਾਣੀ 'ਚ ਖਾਂਦੀ ਪੀਂਦੀ ਹੈ ਰਹਿੰਦੀ ਹੈ, ਜਦ ਉੱਡਦੀ ਹੈ ਖੁਸ਼ਕ ਪਰਾਂ ਨਾਲ ਉੱਡਦੀ ਹੈ, ਜਿਸ ਤਰ੍ਹਾਂ ਇੱਕ ਮੱਖੀ ਸ਼ਹਿਦ ਦੇ ਕਿਨਾਰੇ 'ਤੇ ਬੈਠ ਕੇ ਸ਼ਹਿਦ ਵੀ ਖਾ ਜਾਂਦੀ ਹੈ ਉੱਡ ਵੀ ਜਾਂਦੀ ਹੈ, ਦੂਸਰੀ ਲੋਭ ਦੇ ਵੱਸ ਹੋਈ ਮੱਖੀ ਕੀ ਕਰਦੀ ਹੈ ਸ਼ਹਿਦ ਦੇ ਵਿੱਚ ਬੈਠ ਜਾਂਦੀ ਆ ਕੇ, ਪਰ ਲਿਬੜ ਜਾਂਦੇ ਹੈ, ਨਾ ਸ਼ਹਿਦ ਖਾ ਸਕਦੀ ਹੈ ਨਾ ਉਹ ਉੱਡੀ ਸਕਦੀ ਹੈ, ਲੱਤਾਂ ਕੱਢਦੀ ਹੈ ਪਰ ਫਸ ਜਾਂਦੇ ਹੈ, ਪਰ ਕੱਢਦੀ ਹੈ ਲੱਤਾਂ ਫਸ ਜਾਂਦੀਆਂ ਹੈ, ਸ਼ਹਿਦ ਖਾਣ ਹੋ ਜਾਂਦੀ ਹੈ, ਆਖਿਰ ਤੜਫ ਤੜਫ ਕੇ ਉੱਥੇ ਜਾਨ ਦੇ ਜਾਂਦੀ ਹੈ। ਅਸੀਂ ਦੁਨੀਆਂਦਾਰ ਜੀਵ ਨਾ ਦੁਨੀਆਂ ਦੀ ਹੀ ਲੱਜਤ ਲੈ ਸਕਦੇ ਹਾਂ ਨਾ ਪਰਮਾਤਮਾ ਨੂੰ ਮਿਲ ਸਕਦੇ ਹੈ, ਸਾਡੀ ਉਹ ਹਾਲਤ ਹੈ, ਨਾ ਤਿੱਤਰ ਨਾ ਬਟੇਰ, ਅਸੀਂ ਕਾਸੇ ਜੋਗਰੇ ਵੀ ਨਹੀਂ ਹੁੰਦੇ ਗੇ। ਸਾਡੇ ਮਨ ਇਸ ਤਰ੍ਹਾਂ ਹੁੰਦੇ ਹੈ ਜਿਸ ਤਰ੍ਹਾਂ ਕਿ ਦੀਵੇ ਦੀ ਲੋ ਬਗੈਰ ਹਵਾ ਤੋਂ ਵੀ ਹਿਲਦੀ ਰਹਿੰਦੀ ਹੈ, ਔਰ ਫਾਸਫੋਰਸ ਦੀ ਜਿਹੜੀ ਅਗਨੀ ਹੁੰਦੀ ਹੈ ਉਹ ਕਦੇ ਇੱਥੇ ਜਲਤੀ ਕਦੇ ਉੱਥੇ ਜਲਤੀ। ਗਰਮੀਆਂ ਦੇ ਦਿਨਾਂ ਵਿੱਚ ਸਾਡੇ ਰਾਜਸਥਾਨ ਦੇ ਅੰਦਰ ਆਮ ਇਹ ਕੌਤਕ ਹੁੰਦਾ ਰਹਿੰਦਾ ਹੈ, ਆਮ ਲੋਕ ਉਹਨੂੰ ਭੂਤਾਂ ਦੀ ਅਗਨੀ ਕਰਕੇ ਵੀ ਬਿਆਨ ਕਰਦੇ ਹੈ। ਇਸੇ ਤਰ੍ਹਾਂ ਜਿਹੜਾ ਕੱਛੂ ਹੁੰਦਾ ਹੈ, ਕਛੂਆ ਹੁੰਦਾ ਹੈ, ਉਸਦੇ ਜੋ ਦਾਤਰੇ ਜਾਂ ਪੈਰ ਹੁੰਦੇ ਹੈ ਉਹ ਪਲੇ ਪਲੇ ਬਾਹਰ ਨਿਕਲਦੇ ਆ, ਫਿਰ ਅੰਦਰ ਹੁੰਦੇ ਆ, ਬਾਹਰ ਹੁੰਦੇ ਅੰਦਰ ਹੁੰਦੇ ਹੈ। ਇਹੀ ਹਾਲਤ ਸਾਡੀ ਦੁਨੀਆਂਦਾਰਾਂ ਦੇ ਮਨ ਦੀ ਹੈ, ਮਨ ਬਗੈਰ ਕਿਸੇ ਮਤਲਬ ਤੋਂ ਸਾਡਾ ਹਿਲਦਾ ਡੁਲਦਾ ਰਹਿੰਦਾ ਹੈ, ਦੁਨੀਆਂ ਦੇ ਵਿੱਚ ਸਾਨੂੰ ਫਸਾਉਂਦਾ ਰਹਿੰਦਾ ਹੈ, ਸੰਕਲਪ ਬੇਕਲਪ ਹਮੇਸ਼ਾ ਹੀ ਅੰਦਰ ਉਠਾਉਂਦਾ ਰਹਿੰਦਾ ਹੈ। ਇਸ ਵਾਸਤੇ ਆਪ ਕਹਿੰਦੇ ਕਿ ਸਾਡਾ ਔਰ ਸੰਤਾਂ ਦੇ ਜੀਵਨ ਦਾ ਬੜਾ ਫਰਕ ਹੁੰਦਾ ਹੈ, ਉਹ ਮੁਰਗਾਵੀ ਦੀ ਤਰ੍ਹਾਂ ਸੰਸਾਰ ਵਿੱਚ ਰਹਿੰਦੇ ਹੈ, ਸੰਸਾਰ ਵਿੱਚ ਰਹਿੰਦੇ ਹੋਏ ਸੰਸਾਰ ਦੀਆਂ ਮੈਲਾਂ ਦੇ ਅੰਦਰ ਨਹੀਂ ਉਹ ਲਿਬੜਦੇ ਗਏ ਔਰ ਨਿਰਲੇਪ ਰਹਿੰਦੇ ਹੈ। ਜੀ ਪਿਆਰ ਨਾਲ ਇੱਕ ਹੋਰ ਮਿਸਾਲ ਦੇ ਕੇ ਸਮਝਾਉਂਦੇ ਹੈ ਕਿ ਜਿਸ ਤਰ੍ਹਾਂ ਚੰਦਨ ਦੀ ਲੱਕੜੀ ਪ੍ਰਾਪਤ ਕਰਨੀ ਹੈ, ਜਿਹੜੇ ਸਭ ਆਪਣੀ ਤਪਸ਼ ਨੂੰ ਮਿਟਾਉਣ ਦੇ ਮਾਰੇ ਚੰਦਨ ਦੇ ਨਾਲ ਆ ਕੇ ਵਲੇਟੇ ਪਾ ਲੈਂਦੇ ਹੈ,
ਹੁਣ ਅਗਰ ਕਿਸੇ ਨੇ ਚੰਦਨ ਲੈਣਾ ਹੈ ਤਾਂ ਪਹਿਲਾਂ ਸੱਪਾਂ ਦੇ ਡੰਗ ਤੋਂ ਬਚਣ ਦਾ ਉਪਾਅ ਕਰਨਾ ਪੈਂਦਾ ਹੈ। ਉਹ ਕਿਸ ਤਰ੍ਹਾਂ ਕਰਦੇ ਹੈ? ਕੋਈ ਤੇਜ਼ ਹਥਿਆਰ ਲੈ ਕੇ ਸੱਪਾਂ ਨੂੰ ਕੱਟ ਦਿੰਦੇ ਹੈ, ਆਖਿਰ ਉਹ ਚੰਦਨ ਪ੍ਰਾਪਤ ਕਰ ਲੈਂਦੇ ਹੈ। ਸੋ ਮਹਾਤਮਾ ਪਿਆਰ ਦੇ ਨਾਲ ਸਾਨੂੰ ਦੱਸਦੇ ਹੈ, ਇਸੇ ਤਰ੍ਹਾਂ ਸਾਡੀ ਆਤਮਾ ਦੇ ਉੱਤੇ ਮਨ ਰੂਪੀ ਸੱਪ ਬੈਠਾ ਹੈ, ਔਰ ਜਿੰਨਾ ਚਿਕਰ ਅਸੀਂ ਸੱਪ ਨੂੰ ਨਹੀਂ ਪਕੜਦੇ ਗੇ ਜਾਂ ਸੱਪ ਨੂੰ ਅਸੀਂ ਉਹ ਦਵਾਈ ਨਹੀਂ ਪਿਆ ਦਿੰਦੇ ਗੇ ਜਿਹਦੇ ਨਾਲ ਇਹ ਵਸ ਦੇ ਵਿੱਚ ਆਉਂਦਾ ਹੈ, ਉਹਨਾਂ ਚਿਕਰ ਅਸੀਂ ਨਾਮ ਦਾ ਅੰਮ੍ਰਿਤ, ਸ਼ਬਦ ਦਾ ਅੰਮ੍ਰਿਤ ਪੀ ਨਹੀਂ ਸਕਦੇ ਗੇ। ਇਸ ਵਾਸਤੇ ਗੁਰੂ ਰਾਮਦਾਸ ਜੀ ਮਹਾਰਾਜ ਬੜੀ ਸੋਹਣੀ ਮਿਸਾਲ ਦੇ ਕੇ ਦੱਸਦੇ ਹੈ ਕਿ ਜਿਸ ਤਰ੍ਹਾਂ ਉਹ ਚੰਦਨ ਦੀ ਲੱਕੜੀ ਸੱਪਾਂ ਨਾਲ ਵਲੇਟੀ ਹੈ, ਔਰ ਉਹਨਾਂ ਦੇ ਡੰਗਾਂ ਤੋਂ ਬਚਣ ਵਾਸਤੇ ਤੇਜ਼ ਹਥਿਆਰ ਤੋਂ ਕੰਮ ਲਿਆ ਜਾਂਦਾ ਹੈ, ਫੇਰ ਹੀ ਚੰਦਨ ਪ੍ਰਾਪਤ ਕਰ ਸਕਦੇ ਹੈ। ਇਸੇ ਤਰ੍ਹਾਂ ਸਾਡੀ ਆਤਮਾ ਦੇ ਉੱਤੇ ਇਹ ਪੰਜ ਡਾਕੂ ਕਾਮ ਹੈ, ਕ੍ਰੋਧ ਹੈ, ਲੋਭ ਮੋਹ ਹੰਕਾਰ ਹੈ, ਇਹ ਬੈਠੇ ਹੈ। ਜਦ ਆਤਮਾ ਪ੍ਰਭੂ ਦੀ ਤਰਫੋਂ ਜਾਗ ਪੈਂਦੀ ਹੈ, ਸਾਨੂੰ ਪਤਾ ਹੀ ਹੈ ਕਿ ਜਦ ਚੋਰ ਘਰ ਦੇ ਅੰਦਰ ਹੈ, ਜਿਹੜੇ ਘਰ ਦੇ ਮਾਲਕ ਹੈ ਉਹ ਬਾਹਰ ਹੈ। ਜਦ ਘਰ ਦੇ ਮਾਲਕ ਆਪਣੀ ਆਈ ਤੇ ਆ ਜਾਂਦੇ ਹੈ, ਚੋਰ ਉੱਥੇ ਨਹੀਂ ਠਹਿਰਦਾ ਗਾ। ਇਸੇ ਤਰ੍ਹਾਂ ਜਦ ਆਤਮਾ ਜਾਗ ਪੈਂਦੀ ਹੈ, ਆਤਮਾ ਇਹਨਾਂ ਤਾਕਤਾਂ ਨੂੰ ਜਵਾਬ ਦੇ ਦਿੰਦੀ ਹੈ, ਫਿਰ ਕੀ ਹੈ ਕਿ ਇਹ ਚੋਰ, ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀ ਕਿ ਲੜਕਿਆਂ ਦੀ ਸ਼ਕਲ ਦੇ ਵਿੱਚ ਤੁਹਾਡੇ ਅੰਦਰੋਂ ਨਿਕਲ ਜਾਂਦੇ ਹੈ। ਕਾਮ ਵੀ ਦੱਸਦਾ ਕਿ ਮੈਂ ਜਾਣਦਾ ਹੈ ਕਿ ਮੇਰੀ ਗੁਜ਼ਰ ਨਹੀਂ, ਕਾਮ ਦੀ ਜਗ੍ਹਾ ਸ਼ੀਲ ਆ ਜਾਂਦਾ ਹੈ, ਸੰਜਮ ਆ ਜਾਂਦਾ ਹੈ, ਕ੍ਰੋਧ ਦੀ ਜਗ੍ਹਾ ਖਿਮਾ ਮੰਨ ਲੈਂਦੀ ਹੈ, ਇਸੇ ਤਰ੍ਹਾਂ ਲੋਭ ਦੀ ਜਗ੍ਹਾ ਸੰਤੋਸ਼ ਆ ਜਾਂਦਾ ਹੈ, ਔਰ ਮੋਹ ਦੀ ਜਗ੍ਹਾ ਵਿਵੇਕ ਆ ਜਾਂਦਾ ਹੈ। ਵਿਰੋਧੀ ਤਾਕਤਾਂ ਅੰਦਰੋਂ ਨਿਕਲ ਜਾਂਦੀਆਂ ਹੈ, ਔਰ 42 ਤਾਕਤਾਂ ਸਾਡੇ ਅੰਦਰ ਆ ਕੇ ਕਰ ਜਾਂਦੀਆਂ ਹੈ। ਸੋ ਮਹਾਤਮਾ ਪਿਆਰ ਦੇ ਨਾਲ ਸਾਨੂੰ ਸਮਝਾਉਂਦੇ ਹੈ ਕਿ ਉਹ ਕਿਹੜੀ ਖੜਗ ਹੈ, ਕਿਹੜਾ ਹਥਿਆਰ ਕਾਰਗਰ ਹੈ, ਉਹ ਸ਼ਬਦ ਨਾਮ ਦਾ ਹਥਿਆਰ ਹੈ, ਕਿਉਂਕਿ ਸਾਨੂੰ ਸ਼ਬਦ ਧੁਨ ਦੇ ਨਾਲ ਸਤਿਗੁਰਾਂ ਨੇ ਲੈਸ ਕੀਤਾ ਹੋਇਆ ਹੈ। ਜਦ ਅਸੀਂ ਸ਼ਬਦ ਦੀ ਖੜਗ ਹੱਥ ਦੇ ਵਿੱਚ ਲੈਂਦੇ ਹੈ, ਔਰ ਜਿਹੜਾ ਮਨ ਰੂਪੀ ਸੱਪ ਸਾਨੂੰ ਜ਼ਹਿਰ ਚੜ੍ਹਾਈ ਬੈਠਾ ਹੈ ਇਹਨਾਂ ਪੰਜਾਂ ਡਾਕੂਆਂ ਦੇ ਜ਼ਰੀਏ, ਉਹਨਾਂ ਨੂੰ ਅਸੀਂ ਕੱਟ ਕੇ ਕਿ ਉਹਨਾਂ ਨੂੰ ਅਸੀਂ ਦੂਰ ਕਰਕੇ, ਉਹਨਾਂ ਨੂੰ ਪਿੱਛੇ ਹਟਾ ਕੇ ਅਸੀਂ ਉਸ ਆਤਮਾ ਨੂੰ ਸ਼ਬਦ ਨਾਮ ਦਾ ਰਸ ਪਿਲਾ ਸਕਦੇ ਹਾਂ। ਜੀ ਇੱਕ ਹੋਰ ਮਿਸਾਲ ਦੇ ਕੇ ਦੱਸਦੇ ਹੈ, ਜਿਸ ਤਰ੍ਹਾਂ ਬਹੁਤ ਸਾਰੀਆਂ ਲੱਕੜਾਂ ਦਾ ਢੇਰ ਇਕੱਠਾ ਹੁੰਦਾ ਹੈ, ਥੋੜ੍ਹੀ ਜਿਹੀ ਅੱਗ ਦੀ ਚਿੰਗਿਆੜੀ ਉਸ ਦੇ ਵਿੱਚ ਸਿੱਟ ਦੇਈਏ, ਸਾਰੀਆਂ ਨੂੰ ਖਾਕ ਰਾਖ ਬਣਾ ਦਿੰਦੀ ਹੈ। ਇਸੇ ਤਰ੍ਹਾਂ ਸਾਡੇ ਸਾਖਤ ਪੁਰਸ਼ਾਂ ਦੇ ਕਿੰਨੇ ਵੀ ਭੈੜੇ ਖੋਟੇ ਕਰਮ ਕਿਉਂ ਨਾ ਹੋਣ, ਅਗਰ ਨਾਮ ਦੀ ਚਿੰਗਿਆੜੀ ਅਸੀਂ ਰੱਖ ਦਿੰਦੇ ਹੈ, ਸਾਰੇ ਭੈੜੇ ਖੋਟੇ ਕਰਮਾਂ ਦਾ ਜੋ ਹਿਸਾਬ ਕਿਤਾਬ ਹੈ ਬੇਬਾਕ ਹੋ ਜਾਂਦਾ ਹੈ। ਜੀ ਚਿੰਗਿਆੜਾ ਕਿੱਥੋਂ ਮਿਲਦਾ ਹੈ? ਮਹਾਤਮਾ ਕੋਲੋਂ ਮਿਲਦਾ ਹੈ, ਉਹ ਨਾਮ ਹੈ, ਨਾਮ ਅਗਨੀ ਦਾ ਕੰਮ ਕਰਦਾ ਹੈ। ਇਸ ਵਾਸਤੇ ਆਪ ਕਹਿੰਦੇ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਐਸੇ ਸਾਧੂ ਦੀ ਤਲਾਸ਼ ਕਰਨੀ ਚਾਹੀਦੀ ਹੈ ਜਿਸ ਦੇ ਅੰਦਰ ਉਹ ਨਾਮ ਪ੍ਰਗਟ ਹੈ, ਸ਼ਬਦ ਪ੍ਰਗਟ ਹੈ। ਜੀ Yeah.
गुरु रामदास जी महाराज कहंदे है मैं किनू साधु कहना है, केड़े साधु कुले जाना है। कोई घर बार छड़िया साधु नहीं हुंदा गा, जिदे ना कोई ज्यादा तकड़ी पार्टी है कोई वो साध नहीं। कहन लगे जिन्हें साधना करी है, नाम नू प्रगट कर लिया है, अपनी आत्मा नू मन दे पंजे तो आजाद करा के सचखंड पहुंच गया है, उस नू असीं संत साधु कहने हैं। इस वास्ते आप कहंदे है साधु साध साध जननी के जिन अंतर नाम त्रीजा, जिन्हां दे अंदर नाम प्रगट हो गया, जिन्हां ने साधना कीती हुंदी है, कोई कुरबानी कीती हुंदी है परमात्मा दी खातर, 10-20 साल लाए हुंदे है। तुसी किसे महात्मा दी हिस्ट्री पढ़ के देख लो कि उन्होंने कितनिया कितनिया मेहनतां कीतियां, क्योंकि स्वामी जी महाराज ने छोटी उम्र दे विच ही 17-18 साल एक नेरी कोठड़ी दे अंदर बैठ के अभ्यास कीता। और इसे तरह बाबा जैमल सिंह ने बहुत अभ्यास किया, मंजे नूं खड़ा कर लेंदे जद नींद आउंदी और लत्तां चौड़ियां करके खड़ जांदे सन। उस तो बाद छांटा भी कोले रखिया सीगा, अगर नींद आउंदी छांटा मार लेंदे सीगे। इसे तरह महाराज सावण सिंह कई कई दिन अंदरों नहीं निकलते सन। जिन्हों का आप भंडारा बाबा सोमनाथ का मना रहे हैं, तुसी इन्हां दी हिस्ट्री पढ़ के देख लो कि इन्हां ने कितने तप अभ्यास कीते सन। जब मेरे परिचे बाबा सावण सिंह नू बाबा बिशन दास जो मेरा पहला गुरु सी कराउन लगे कि इन्होंने धूने वगैरह तपाए हुए हैं, काफ़ी इन्होंने मेहनत की है, लेकिन इन्होंने शांति नहीं आई, इन्होंने परमात्मा नहीं मिलया गा। आखिर उन्होंने कहा साडा भी एक सेवक है, बाबा सोमनाथ नू सद्या दिखाया कि इसने भी इस किस्म के सारे तप अभ्यास किए हैं। तो महात्मा सानू प्यार ना दसते है, कबीर साहब कहते हैं दुनिया दिया रंग रलियां माणदिया नू कदे परमात्मा नहीं किसी नू मिलिया। आप कहन लगे सुखिया सब संसार है, खाए अर सोए, दुखिया दास कबीर है जागे अर रोए। दुनिया खांदी है सौ जाती है और मैं सारी रात जागदा है, परमात्मा दे के रोना है, तरले कढ़दा है कि हे परमात्मा मैं तेरा बच्चा हाँ, तेरे वास्ते तड़फदा है, तू मैनू मिल। इस वास्ते आप कहंदे है कि दुनिया दिया रंग रलियां मारदिया नू परमात्मा अगर मिलदा होवे तो सबनू मिल जाना चाहिदा है। इस वास्ते मेहनत करनी पैंदी है, रातां जागनियां पैंदियां है, भुख प्यास कटनी पैंदी है। सो महात्मा प्यार नाल कहंदे है कौन साध है जो साधना करदे है, जो दिन रात जागदे है, मेहनत करदे है। गुरु नानक देव जी महाराज दी हिस्ट्री पढ़ के देख लो, उन्होंने भी 11 साल ठिकरियां रोड़ां दा विछौना कीता, भुख प्यास नूं कटिया जी। साधु साध साध कहते हैं कि आपो अपने बर्तन का सवाल होता है, अगर साड़ा बर्तन ठीक है, साड़ी श्रद्धा दे विच कोई कमी नहीं, ऐसे महात्मा दे दर्शन परमात्मा तो घट नहीं, ऐसे महात्मा दे नाल गल करनी, कोई असी परमात्मा तो घट किसी इंसान नाल गल नहीं कर रहे, परमात्मा दे नाल ही कर रहे हैं। इस वास्ते आप कहते भगवान और वो संत तो अलग नहीं होंगे। कबीर साहब कहते हैं साध रूप अपना तन थारिया, हमारा करता वड्डो बबेकी आपे संत कहावा है। आप कहन लगे हो साडा करता भगवान संत रूप हो के जग विच आया होया है जी। आपने पहला साधुओं की महिमा गाई कि कौन साधु है जो साधना करते हैं, मेहनत करते हैं, और हुण आप सागतां दी
हालत दसदे है कि साधकां दे मन किस तरह गुंझलां नाल भरे हुए है। ਉਹ ਗੁੰਝਲਾ ਨਿਕਲਣ ਤਦ ਹੀ ਉਹ ਪਰਮਾਤਮਾ ਦੀ ਤਰਫ ਆਉਂਦੇ ਆਉਣ। ਇਸ ਵਾਸਤੇ ਆਪ ਕਹਿਣ ਲੱਗੇ, ਜਿਸ ਤਰ੍ਹਾਂ ਉਲਝੇ ਹੋਏ ਤਾਣੇ ਦੇ ਵਿੱਚੋਂ ਸੂਤ ਨਹੀਂ ਹੁਣਿਆ ਜਾ ਸਕਦਾ ਗਾ, ਕੋਈ ਤੰਦ ਹੀ ਸਾਬਤ ਨਹੀਂ ਨਿਕਲਦਾ ਗਾ, ਇਸੇ ਤਰ੍ਹਾਂ ਸਾਡੇ ਦੁਨੀਆਦਾਰਾਂ ਦੇ ਜਿਹੜੇ ਮਨ ਹੈ ਉਹ ਗੁੰਝਲਾਂ ਦੇ ਨਾਲ ਭਰੇ ਹੋਏ ਹੈ, ਔਰ ਗੁੰਝਲਾ ਨਿਕਲਣ ਸ਼ਬਦ ਨਾਮ ਦੀ ਕਮਾਈ ਦੀ ਤਰਫ ਅਸੀਂ ਫੇਰ ਹੀ ਆ ਸਕਦੇ ਹਾਂ। ਸੋ ਆਪ ਕਹਿਣ ਲੱਗੇ ਕਿ ਜਿਨ੍ਹਾਂ ਦੇ ਮਨ ਇਸ ਤਰ੍ਹਾਂ ਗੁੰਝਲਾਂ ਦੇ ਨਾਲ ਭਰੇ ਹੋਏ ਹੈ, ਦੁਨੀਆ ਜਿੱਥੇ ਸਮਾਈ ਹੋਈ ਹੈ, ਕਹਿੰਦੇ ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ, ਸੋਭਤ ਕਰਨੀ ਚਾਹੀਦੀ ਹੈ। ਕਹਿਣ ਲੱਗੇ ਨਹੀਂ, ਐਸਿਆਂ ਤੋਂ ਤਾਂ ਲੱਖ ਕੋ ਦੂਰ ਰਹਿਣਾ ਚਾਹੀਦਾ ਹੈ। ਕਬੀਰ ਸਾਹਿਬ ਕਹਿੰਦੇ ਆ, ਸਾਕਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ, ਵਾਸਨ ਕਾਰੋਂ ਪਰਸੀਐ ਤੋ ਕੁਛ ਲਾਗੈ ਦਾਗ। ਆਪ ਕਹਿਣ ਲੱਗੇ ਸਾਕਤ ਨੂੰ ਤਾਂ ਦੂਰੋਂ ਦੇਖ ਕੇ ਹੀ ਭੱਜਣਾ ਚਾਹੀਦਾ ਹੈ, ਅਗਰ ਉਹਦੀ ਮਹਿਕ ਵੀ ਆ ਗਈ ਤਦ ਵੀ ਦਾਗ ਲੱਗ ਜਾਏਗਾ। ਸੋ ਇਸ ਵਾਸਤੇ ਮਹਾਤਮਾ ਸਾਨੂੰ ਦੱਸਦੇ ਹੈ ਕਿ ਸਾਕਤ ਕੈਸਾ ਹੈ, ਜੈਸੀ ਲਸਣ ਕੀ ਕਾਨ, ਕੋਨੇ ਬਹਿ ਕੇ ਖਾਈਏ ਪ੍ਰਗਟ ਪਏ ਨਦਾਨ। ਵੀਰ ਸਾਹਿਬ ਕਹਿਣ ਲੱਗੇ ਕਿ ਸਾਕਤ ਤੋਂ ਦੂਰ ਰਹਿਣਾ ਚਾਹੀਦਾ ਹੈ। ਕਿਹਨਾਂ ਦੀ ਸੰਗਤ ਕਰਨੀ ਹੈ? ਜਿਨ੍ਹਾਂ ਦੇ ਅੰਦਰ ਪਰਮਾਤਮਾ ਪ੍ਰਗਟ ਹੈ, ਜੋ ਸਾਡੇ ਦਿਲ ਅੰਦਰ ਪਰਮਾਤਮਾ ਦੇ ਮਿਲਣ ਦਾ ਸ਼ੌਕ ਵੀਰੇ ਪੈਦਾ ਕਰਦੇ ਹਨ ਜੀ। ਇੱਥੇ ਜਾਣਾ ਹੈ ਸਤਿਗੁਰੂ ਦੀ ਸੰਗਤ ਦੇ ਵਿੱਚ, ਸਤਿਗੁਰੂ ਦੀ ਸੋਭਤ ਦੇ ਅੰਦਰ। ਪਰਮ ਪਿਤਾ ਕਿਰਪਾਲ ਕਹਿੰਦੇ ਹੁੰਦੇ ਸੀ, 100 ਕੰਮ ਛੱਡ ਕੇ ਸੰਗਤ ਦੇ ਅੰਦਰ ਜਾਓ, 1000 ਕੰਮ ਛੱਡ ਕੇ ਅਭਿਆਸ ਅੰਦਰ ਬੈਠ ਜਾਓ। ਇਸ ਵਾਸਤੇ ਕਿਹੜੀ ਚੀਜ਼ ਕਰਨੇ ਵਾਲੀ ਹੈ? ਗੁਰੂ ਦੀ ਸੰਗਤ, ਗੁਰੂ ਦੀ ਸੋਭਤ ਜੀ। ਹੱਡ ਚ ਮਾਸ ਦਾ ਨਹੀਂ ਬਣਿਆ ਹੋਇਆ, ਇਹਦੇ ਅੰਦਰ ਨਾਮ ਦੇ ਰਤਨ, ਨਾਮ ਦੇ ਮੋਤੀ ਪਰਮਾਤਮਾ ਨੇ ਰੱਖੇ ਹੋਏ ਆ। ਲੇਕਿਨ ਜਦ ਅਸੀਂ ਗੁਰੂ ਨੂੰ ਆਪਣੇ ਉੱਪਰ ਖੁਸ਼ ਕਰ ਲੈਂਦੇ ਹਾਂ, ਉਹਦੀ ਸਿੱਖਿਆ ਦੇ ਉੱਤੇ ਚੱਲਦੇ ਹਾਂ, ਮਨ ਦੀ ਮਤ ਨੂੰ ਛੱਡ ਦਿੰਦੇ ਹਾਂ, ਤਦ ਹੀ ਅਸੀਂ ਇਹਨਾਂ ਨੂੰ ਪ੍ਰਾਪਤ ਕਰ ਸਕਦੇ ਹਾਂ ਜੀ। ਅੰਤਰ ਰਤਨ ਪਹਿਲਾਂ ਤਾਂ ਸਵਾਲ ਕਰਦੇ ਹੈ ਕਿ ਮੇਰਾ ਉਹ ਪਰਮਾਤਮਾ ਰਾਮ ਭਗਵਾਨ ਸਭ ਤੋਂ ਉੱਚਾ ਹੈ, ਮੇਰੀ ਆਤਮਾ ਦਾ ਸਵਾਮੀ ਹੈ, ਮੈਂ ਉਸ ਨੂੰ ਕਿਸ ਤਰ੍ਹਾਂ ਮਿਲਾਂ? ਦਿਲ ਦੇ ਅੰਦਰ ਤੜਫ ਹੈ ਕਿ ਉਹਨੂੰ ਜ਼ਰੂਰ ਮਿਲਣਾ ਚਾਹੀਦਾ ਹੈ, ਇਨਸਾਨੀ ਜਾਮਾ ਫਜੂਲੀ 'ਚ ਲੈ ਜਾਏਗਾ ਅਗਰ ਉਹ ਪਰਮਾਤਮਾ ਨਾ ਮਿਲਿਆ। ਹੁਣ ਆਪ ਹੀ ਅੱਗੋਂ ਜਵਾਬ ਦਿੰਦੇ ਹੈ, ਅਗਰ ਕੋਈ ਪੂਰਾ ਗੁਰੂ ਮਿਲ ਜਾਵੇ, ਪੂਰਾ ਮਹਾਤਮਾ ਮਿਲ ਜਾਵੇ, ਤਦ ਹੀ ਅਸੀਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਉਹ ਪਰਮਾਤਮਾ ਨਾ ਤਾਂ ਜੰਗਲਾਂ ਵਿੱਚ ਹੈ, ਨਾ ਪਹਾੜਾਂ ਵਿੱਚ ਹੈ, ਨਾ ਉਹ ਪੋਥੀਆਂ ਦੇ ਅੰਦਰ ਹੀ ਸੁੱਤਾ ਹੋਇਆ ਹੈ। ਉਹ ਪਰਮਾਤਮਾ ਤਾਂ ਸਾਡੇ ਸਰੀਰ ਅੰਦਰ ਹੈ, ਸਾਡੀ ਦੇਹ ਔਰ ਵਜੂਦ ਦੇ ਅੰਦਰ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ, ਸਭ ਕੁਛ ਘਰ ਮੇ ਬਾਹਰ ਨਾਹੀਂ, ਬਾਹਰ ਟੋਲਾ ਸੋ ਭਰਮ ਭਲਾਏ। ਬਾਹਰ ਕੀ ਹੈ ਤੁਹਾਨੂੰ ਪਤਾ, ਤੀਰਥਾਂ ਤੇ ਜਾਓ ਪਾਣੀ ਹੈ, ਔਰ ਮੂਰਤੀ ਨੂੰ ਪੂਜੋ ਪੱਥਰ ਦੀ ਹੈ। ਸੋ ਮਹਾਤਮਾ ਪਿਆਰ ਦੇ ਨਾਲ ਦੱਸਦੇ ਹੈ, ਉਹ ਪਰਮਾਤਮਾ ਤਾਂ ਸਾਡੇ ਸਰੀਰ ਅੰਦਰ ਹੈ, ਸਾਡੀ ਦੇਹ ਔਰ ਵਜੂਦ ਦੇ ਅੰਦਰ ਹੈ, ਲੇਕਿਨ ਅਸੀਂ ਉਹਨਾਂ ਦੀ ਸੰਗਤ ਔਰ ਸੋਭਤ ਦੇ ਜ਼ਰੀਏ ਹੀ ਮਿਲ ਸਕਦੇ ਹਾਂ, ਜਿਨ੍ਹਾਂ ਨੇ ਕਿ ਉਹਨਾਂ ਪਰਮਾਤਮਾ ਨੂੰ ਪਾਇਆ ਹੈ, ਜਿੱਥੇ ਕਿ ਜਿਸ ਕੋਲ ਤੇ ਉਹ ਪਰਮਾਤਮਾ ਕੰਮ ਕਰਦਾ ਹੈ ਜੀ। ਮੇਰਾ ਠਾਕੁਰ ਵੱਡਾ ਵੱਡਾ ਹੈ ਸਵਾਮੀ,
हम क्यों पर मिले मरिए, नानक मेल मिलाए गुर पूरा जन को पूरा।